जस्ट भी देख रहे हो, मैं केपी सिंह तुहाड़ा स्वागत करता। पंजाब दे विच मुद्दे जिक्र नहीं हो रहा, पंजाब विच सियासी कलेश का जिक्र हो रहा। आम आदमी पार्टी भी कलेश पिया होया, अकाली दल भी कलेश पिया होया, दोनों पार्टियां उलझियां हुई हैं। एक पार्टी कहती है कि असी पंजाब की लड़ाई लड़ रहे हैं, एक पार्टी कहती इतिहास की लड़ाई लड़ रहे हैं। असी एक सवाल पूछांगे, अकाली दल ते आप दा रिमोट है कितने? अपने दिल चो सस्पेंड करता टू द पॉइंट। अज जे बिंदुओं से चर्चा होनी है, तुम दस दिए बिंदु कि अकाली आप ते आर पार अज बहस क्यों? पंजाब में दो विरोधी धिर अंदरूनी कलेश उलझिया पईआं। अकालियों ब्रह्मपुरा की अगुवाई में माझे दे टकसालियों ने अखा दिखा दित्तियां। बादल मजीठिया परिवार को लीडरशिप तो लांबे करन दा होका दिता गया। श्रोमणी अकाली दल का मोड़वां वार सेवा सिंह सेखवाल पार्टी चो बरखास्त किया है। पर ब्रह्मपुरा ते अजनाला बारे की फैसला करेगी पार्टी, सवाल बहुत वड्डा है। मुख विरोधी धिर आप ने खहरा संधु नूं मुअत्तल करके रफड़ वधाया। बागी विधायकों ने खहरा की अगवाई में पार्टी को संविधान चेते करा दिता। सुखपाल सिंह खहरा ने पंजाब में पैदल रोस मार्च का ऐलान किया। मुद्दे पासे तो दोनों विरोधी धिरों में बगावत के बहाने सत्ता धिर होर हमलावर हो रही है, क्योंकि सत्ता धिर को पता हुण मुद्दों का जिक्र नहीं हो रहा तो हमले बोल दो। इन्हों सवाल क्यों पुछांगे? सवाल असं यह पुछांगे इस बहस के पंजाब में अकाली दल आम आदमी पार्टी की अंदरूनी बगावत का भविख की है। इस सवाल पर बहस करांगे। खास पैनल साडा मौजूद हैगा, उन्होंने तारुफ करा रहे हैं। राजू विलियम सीनियर पत्रकार ने लंबा तजर्बा इन्हों। विलियम साहब थोड़ा बहुत स्वागत है। विनरजीत सिंह गोल्डी श्रोमणी अकाली दल के बुलारे ने, गोल्डी साहब थोड़ा बहुत स्वागत है। जगतार सिंह आम आदमी पार्टी तो है, सिंगड़ा साहब थोड़ा बहुत स्वागत है। सरजीत सिंह स्वैच कांग्रेस तो है, स्वैच साहब थोड़ा बहुत स्वागत है। तो सब तो पहला सवाल विनरजीत गोल्डी तुहानू करना बनता, क्योंकि तुम बहुत पुरानी पार्टी हो जी, तो पुरानी पार्टी के जो पुराने आगू से वो बाहर जाई जाते हैं, तो वो एको गल कहते कि नव्या बहर कड़ो, तुम पुराने बहर कड़ी जाने। देखो ये कुदरत दस्तूर है कि पुराने के आशीर्वाद नाल नवी जिहड़ी जनरेशन है अगे उहने वधना है। अज के समय के नाल चलन वास्ते असीं कोई किसी नूं कढ़िया नहीं है। जिहदी इच्छा हुंदी है कि पार्टी नूं दगा दे के जाण दी, जिहदा सोच हुंदी है दगा कढ़िया, ते सेवा सिंह सेखवां ने दगा कीता। ब्रह्मपुरा साहब बोलते सिर्फ एक प्रेसर लिख दिने, उस तो बाद चुप गल कहन दी गल्लां ने। पार्टी के फैसले जिहड़े ने श्रोमणी अकाली दल के फैसले, कोई यह नहीं कि एक बंदा करता, श्रोमणी अकाली दल के फैसले उत्थे दी कोर कमेटी करदी है, श्रोमणी अकाली दल के वर्कर करते हैं। जे उत्थों लोकां ने वर्करां ने पार्टी के वर्करां ने पार्टी की सीनियर लीडरशिप ने, जे कोई दो बंदे किते किसे पास पार्टी तो पासे हो गए, पार्टियां खत्म नहीं हुंदियां। पार्टी बहुत वड्डी एक परिवार है जिहड़ा श्रोमणी अकाली दल है, भी नहीं कहते पार्टी खत्म हो रही है। नहीं पार्टी कह रहे हैं पार्टी तो जिंदा है, अकाली हाँ अकाली रवांगे अकाली मरांगे, उन्होंने अकाली दल सुखबीर ते मजीठिया नूं पासे कर दो। जे पार्टी प्रधान बनाया है, अज मैं एक गल कहनी चाहना, कोर कमेटी के 24 मैंबर जिहड़े सब तो सीनियर लीडरशिप, उन्होंने चो दो बंदे जिहड़े पासे गए ने, ठीक है ना, दो बंदे जिहड़े ब्रह्मपुरा साहब ते सेखवां साहब पासे गए ने, ते जे दो बंदे गए ते बाकी तो नाल खड़े ने। केजरीवाल भी गलत है, सारी पार्टी गलत है, सिर्फ सुखपाल सिंह खहरा जी ही ठीक ने। सो ये कहण दी गल्लां नहीं हैगियां, गलतां जिहड़ी आ ओह मैं भी उही गल कहूंगा जिहड़ी उन्होंने कही है। गल सारी संविधान दे अनुसार ही चलनी है।
ਸੰਵਿਧਾਨ ਹੀ ਅਸੀਂ ਉਹਨਾਂ ਨੂੰ ਵਾਰ ਵਾਰ ਚੇਤੇ ਕਰਾ ਕੇ ਉਹਨਾਂ ਨੂੰ ਕਿਹਾ ਆ ਵੀ ਨਹੀਂ ਤੁਸੀਂ ਨਾ ਪਾਰਟੀ ਦੇ ਵਿੱਚ ਰਹਿ ਕੇ ਪਾਰਟੀ ਵਿਰੋਧੀ ਗਤੀਵਿਧੀਆਂ ਨਾ ਕਰੋ, ਪਾਰਟੀ ਦੇ MLA ਦੀ ਜਿਹੜੇ ਤੁਹਾਡੇ ਨਾਲ ਸਹਿਮਤ ਨਹੀਂ ਹੈ ਹਾਂਜੀ ਉਹਨਾਂ ਨੂੰ ਮਤਲਬ ਗਲਤ ਮਲਤ ਨਾ ਬੋਲੋ ਜਾਂ ਮਤਲਬ ਆਪਣੇ ਸਮਰਥਕਾਂ ਤੋਂ ਨਾ ਇਸ ਤਰ੍ਹਾਂ ਡਰਾਓ ਧਮਕਾਓ, ਅਤੇ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਹੈ ਉਹਨਾਂ ਦੇ ਅਨੁਸਾਰ ਹੀ ਪਹਿਰਾ ਦੇਣਾ ਚਾਹੀਦਾ। ਇੱਕ ਅਹੁਦਿਆਂ ਦੇ ਨਾਲ ਹੀ ਥੋੜ੍ਹੀ ਸਾਰਾ ਕੁਛ ਹੁੰਦਾ ਹੈ, ਜੇ ਇੱਕ ਅਹੁਦਾ ਹੈ ਤਾਂ ਪਾਰਟੀ ਦੇ ਨਾਲ ਹੈ, ਉਦੋਂ ਵੀ ਇਹ ਤਾਂ ਮਤਲਬ ਨੁਕਤਾਚੀਨੀ ਕਰਦੇ ਰਹੇ ਆ, ਅਤੇ ਪਾਰਟੀ ਦੇ ਅਸੂਲਾਂ ਦੇ ਨਾਲ ਪਾਰਟੀ ਦੇ ਮੁੱਦਿਆਂ ਦੇ ਨਾਲ ਉਹਨਾਂ ਦੇ ਨਾਲ ਹੀ ਸਾਰੀ ਗੱਲ ਚੱਲਦੀ ਹੈ। ਠੀਕ ਸੁਰਜੀਤ ਸਿੰਘ ਸਵੈਚ, ਤੁਹਾਡੀ ਪਾਰਟੀ ਤਾਂ ਮਜ਼ੇ ਲਈ ਜਾਂਦੀ ਹੈ, ਲੜਾਈ ਲੱਗੀ ਹੋਈ ਆ ਦੋਨਾਂ ਪਾਰਟੀਆਂ ਦੇ ਵਿੱਚ, ਮੁੱਦਿਆਂ ਦਾ ਜ਼ਿਕਰ ਨਾ ਹੋਵੇ ਬਸ? ਨਹੀਂ ਨਹੀਂ ਦੇਖੋ, ਮਜ਼ੇ ਲੈਣ ਵਾਲੀ ਕੋਈ ਗੱਲ ਨਹੀਂ ਹੈਗੀ। ਦੇਖੋ ਹੈ ਤਾਂ ਇਹਨਾਂ ਦੋਨਾਂ ਪਾਰਟੀਆਂ ਦਾ ਜੋ ਮਸਲਾ ਹੈਗਾ ਅੰਦਰੂਨੀ ਮਸਲਾ ਹੈਗਾ, ਲੇਕਿਨ ਜਿਵੇਂ ਸਿੰਘੜਾ ਸਾਹਿਬ ਨੇ ਬੜੇ ਓਨੈਸਟਲੀ ਮੰਨ ਲਿਆ ਵੀ ਸਾਡੀ ਪਾਰਟੀ ਦੇ ਵਿੱਚ ਬਹੁਤ ਡੂੰਘਾ ਸੰਕਟ ਹੈਗਾ, ਅਕਾਲੀ ਦਲ ਬੇਸ਼ੱਕ ਨਹੀਂ ਮੰਨ ਰਿਹਾ ਕਿ ਸੰਕਟ ਹੈਗਾ, ਇਹ ਤਾਂ ਹੋਰ ਪਾਸੇ ਤੁਰੇ ਹੋਏ ਹੈ, ਲੇਕਿਨ ਸੰਕਟ ਮੈਂ ਸਮਝਦਾ ਹਾਂ ਵੀ ਅਕਾਲੀ ਦੇ ਜਿਹੜਾ ਅਕਾਲੀ ਦਲ ਪਾਰਟੀ ਸੰਕਟ ਹੈਗਾ ਸ਼੍ਰੋਮਣੀ ਅਕਾਲੀ ਦਲ ਦਾ, ਇਹ ਆਮ ਆਦਮੀ ਪਾਰਟੀ ਨਾਲੋਂ ਜ਼ਿਆਦਾ ਡੂੰਘਾ ਹੈ, ਜ਼ਿਆਦਾ ਡੂੰਘਾ ਹੈ। ਇਹਦੇ ਵਿੱਚ ਹਥਿਆਰ ਬਹੁਤ ਤਕੜੇ ਦੋਨਾਂ ਨੇ ਪਾਰਟੀਆਂ ਨੇ, ਇਹ ਡੂੰਘਾ ਤੁਸੀਂ ਕੀਤਾ, ਕਿਰਪਾਨਾਂ ਕੱਢੀਆਂ ਹੋਈਆਂ ਨੇ, ਇਹ ਡੂੰਘਾ ਤੁਸੀਂ ਕੀਤਾ ਕਰਨ ਵਾਲੇ ਜੀ, ਇਹ ਤਾਂ ਆਪਦੇ ਇਹਨਾਂ ਦੇ ਜਿਹੜੇ ਹੈਗੇ ਨੇ ਉਹ ਬਜਰ ਗਲਤੀਆਂ ਜਿਹੜੀਆਂ ਇਹਨਾਂ ਦੀਆਂ ਹੈਗੀਆਂ ਨੇ, ਲੀਡਰਸ਼ਿਪ ਨੇ ਕੀਤੀਆਂ ਨੇ ਉਹਦੇ ਕਰਕੇ ਹੈਗਾ, ਪੰਜਾਬ ਦੇ ਲੋਕਾਂ ਨਾਲ ਜਿਹੜੇ ਦਗੇ ਕਮਾਏ ਨੇ ਉਹਦੇ ਕਰਕੇ ਹੈਗਾ, ਅਤੇ ਲੱਗਦਾ ਨਹੀਂ ਵੀ ਹੁਣ ਇਹਨਾਂ ਦਾ ਕੋਈ ਹੱਲ ਕਿਤੇ ਨਿਕਲੇਗਾ, ਅਕਾਲੀ ਦਲ ਤਾਂ ਖੇਰ ਖੇਰ ਹੁਣ। ਠੀਕ ਹੈ ਰਾਜ ਵਿਲੀਅਮ ਜੀ, ਅਕਾਲੀ ਦਲ ਅਤੇ ਆਮ ਆਦਮੀ ਪਾਰਟੀ ਦਾ ਰਿਮੋਟ ਕਿੱਥੇ ਹੈ? ਕਿਉਂਕਿ ਸੁਖਪਾਲ ਸਿੰਘ ਖਹਿਰਾ ਕਹਿੰਦੇ ਆ ਕਿ ਹਾਈਕਮਾਨ ਜਿਹੜਾ ਕਲਚਰ ਹੈ ਉਹਨੂੰ ਖਤਮ ਕਰਨਾ, ਅਤੇ ਇੱਧਰੋਂ ਮਾਝੇ ਟਕਸਾਲੀ ਕਹਿੰਦੇ ਆ ਜਿਹੜਾ ਸੁਖਬੀਰ ਮਾਡਲ ਹੈ ਉਸ ਨੂੰ ਖਤਮ ਕਰਨਾ। ਦੇਖੋ ਗੱਲ ਇਹ ਹੈ, ਇਹਨਾਂ ਦੋਨਾਂ ਪਾਰਟੀਆਂ 'ਚ ਇੱਕ ਸਿਮਿਲੈਰਿਟੀ ਹੈ, ਉਹ ਇਹ ਹੈਗੀ ਹੈ ਕਿ ਦੋਵਾਂ ਪਾਰਟੀਆਂ 'ਚ ਇੱਕ ਇਹੋ ਜਿਹੀ ਸ਼ਖਸੀਅਤ ਹੈ ਜਿਹਦੇ ਆਲੇ ਦੁਆਲੇ ਪਾਰਟੀ ਘੁੰਮਦੀ ਹੈਗੀ, ਤਾਂ ਇਹ ਜਦੋਂ ਵੀ ਕਿਸੇ ਵਿਅਕਤੀ ਆਧਾਰਿਤ ਪਾਰਟੀਆਂ ਹੁੰਦੀਆਂ ਨੇ ਉਹਦੇ ਵਿੱਚ ਕਿਸੇ ਨਾ ਕਿਸੇ ਵੇਲੇ ਜਾ ਕੇ ਇਹੋ ਜਿਹਾ ਅਸੰਤੋਸ਼ ਜਿਹੜਾ ਹੈਗਾ ਜਿਹੋ ਜਿਹਾ ਇੱਧਰ ਵੇਖਣ ਨੂੰ ਮਿਲ ਰਿਹਾ ਅਤੇ ਅਕਾਲੀਆਂ 'ਚ ਮਿਲ ਰਿਹਾ ਆਪ 'ਚ, ਇਹ ਬੜਾ ਬੜਾ ਕੁਦਰਤੀ ਹੈ। ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਵਨ ਮੈਨ ਸ਼ੋਅ ਕਰਕੇ ਟੈਨਸ਼ਨ ਹੈ? ਹਾਂ ਬਿਲਕੁਲ, ਦੋਨਾਂ 'ਚ ਵਨ ਮੈਨ ਸ਼ੋਅ, ਕਿਉਂਕਿ ਉਹਦੇ 'ਚ ਦੇਖੋ ਤੁਸੀਂ ਇੱਧਰ ਲਗਾ ਲਓ ਆਪਣਾ ਅਕਾਲੀ ਦਲ 'ਚ ਜਿਹੜਾ ਪਿਛਲੇ ਦਿਨਾਂ ਦੇ ਵਿੱਚੋਂ ਹੈ ਉਹ ਇਹ ਕਹਿੰਦੇ ਹੈਗੇ ਵੀ ਇਹ ਅਨਡੈਮੋਕ੍ਰੈਟਿਕ ਹੈ ਇਹਨਾਂ ਦੀ ਫੰਕਸ਼ਨਿੰਗ, ਇਸ ਕਰਕੇ ਵਿਰੋਧ ਹੋ ਰਿਹਾ। ਇੱਧਰੋਂ ਖਹਿਰਾ ਧੜਾ ਉਹ ਵੀ ਕਹਿ ਰਿਹਾ ਜੀ ਅਨਡੈਮੋਕ੍ਰੈਟਿਕ ਹੈ, ਔਰ ਕੁਦਰਤੀ ਤੌਰ 'ਤੇ ਕਿ ਜਦੋਂ ਇੱਕ ਸੈਂਟਰਲਾਈਜ਼ਡ ਲੀਡਰਸ਼ਿਪ ਹੋਵੇ ਵਿਅਕਤੀ ਆਧਾਰਿਤ ਹੋਵੇ ਉੱਥੇ ਇਹੋ ਜਿਹੇ ਡਿਸੀਜਨ ਲਏ ਜਾਂਦੇ ਨੇ ਜਿਹਨਾਂ ਨੂੰ ਤੁਸੀਂ ਅਨਡੈਮੋਕ੍ਰੈਟਿਕ ਕਹਿ ਸਕਦੇ ਹੈਗੇ। ਇਹੀ ਟੈਨਸ਼ਨ ਹੈ, ਇਨਸਾਨ ਹੈ ਨਾ। ਮੈਂ ਹੋਰ ਵੀ ਬੇਸਿਕ ਗਹਿਰਾਈ ਤੇ ਜਾਣਾ, ਉਹ ਇਹ ਹੈਗੀ ਆ ਕਿ ਵੀ ਜਿਹੜੀ ਈਗੋ ਹੈ ਨਾ, ਈਗੋ ਹਉਮੈ, ਠੀਕ ਹੈ ਨਾ, ਉਹ ਫਿਰ ਆੜੇ ਆਉਂਦੀ ਹੈ ਤੁਹਾਡੇ ਸਾਰਿਆਂ ਦੀ, ਚਾਹੇ ਉਹ ਵਰਕਰ ਹੈ, ਚਾਹੇ ਉਹ ਮਿਡਲ ਲੈਵਲ ਦਾ ਲੀਡਰ ਹੈ, ਤੇ ਚਾਹੇ ਉਹ ਕੌਣ ਬਰਦਾਸ਼ਤ ਕਰਦਾ ਹੈਗਾ ਕਿ ਤੁਸੀਂ ਉਹਦੇ 'ਤੇ ਉਂਗਲ ਕਰੋ, ਤੁਸੀਂ ਉਹਨੂੰ ਅਨਡੈਮੋਕ੍ਰੈਟਿਕ ਹੋ। ਇਸੇ ਕਰਕੇ ਉਹ ਕਹਿੰਦੇ ਵੀ ਨਹੀਂ ਜੀ ਇਹਨਾਂ ਨੇ ਸਾਨੂੰ ਐਂ ਕਿਹਾ, ਇਸ ਕਰਕੇ ਪਾਰਟੀ ਦੇ ਵਫ਼ਾਦਾਰ ਨਹੀਂ। ਤੁਸੀਂ ਮਿੰਟ ਲਾਉਂਦੇ ਹੈਗੇ ਉਹਨਾਂ ਨੂੰ ਗੈਰ ਵਫ਼ਾਦਾਰ ਜਾਂ ਧੋਖੇਬਾਜ਼ ਜਾਂ ਦਗਾ ਕਮਾਉਣ ਵਾਲੇ ਕਹਿ ਕੇ। ਸਿੰਘ ਸੰਘੇੜਾ ਸਾਹਿਬ, ਜਿਹੜਾ ਇਹਨਾਂ ਨੇ ਸੇਵਾ ਸਿੰਘ ਸੇਖਵਾਂ ਨੂੰ ਪਾਰਟੀ 'ਚੋਂ ਬਰਖਾਸਤ ਕੀਤਾ, ਉਹ ਵਧੀਆ ਕਦਮ ਸੀਗਾ ਅਕਾਲੀ ਦਲ ਦਾ? ਨਹੀਂ ਦੇਖੋ ਉਹ ਤਾਂ ਇਹਨਾਂ ਨੇ ਮਤਲਬ ਜਿੱਦਾਂ ਕਹਿੰਦੇ ਹੁੰਦੇ ਆ ਵੀ ਜਮਹੂਰੀਅਤ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈ, ਹਾਂਜੀ ਉਹ ਅਜੇ ਮਤਲਬ ਉਹਨਾਂ ਨੇ ਮੁੱਢਲੀ ਮੈਂਬਰਸ਼ਿਪ ਤੋਂ ਉਹਨਾਂ ਨੇ ਅਸਤੀਫਾ ਨਹੀਂ ਦਿੱਤਾ ਹੈਗਾ, ਉਹਨਾਂ ਨੇ ਸਿਰਫ ਅਹੁਦਿਆਂ ਤੋਂ ਅਸਤੀਫਾ ਦਿੱਤਾ, ਨਾਲ ਉਹਨਾਂ ਨੇ ਡਿਕਲੇਅਰ ਕੀਤਾ ਆ ਵੀ ਮੈਂ ਪਾਰਟੀ ਦੇ ਵਿੱਚ ਹੀ ਰਹੂੰਗਾ, ਪਾਰਟੀ ਲਈ ਕੰਮ ਕਰੂੰਗਾ, ਹਾਂਜੀ ਕੋਈ ਐਂਟੀ ਪਾਰਟੀ ਐਕਟੀਵਿਟੀ ਤਾਂ ਉਹਨਾਂ ਨੇ ਕੀਤੀ ਹੋਈ ਨਹੀਂ ਹੈ, ਅਤੇ ਉਹਨਾਂ ਨੂੰ ਮਤਲਬ ਵਿਦਾਊਟ ਐਨੀ ਮੀਟਿੰਗ ਸ਼੍ਰੋਮਣੀ ਅਕਾਲੀ ਦਲ ਤਾਂ ਉੱਥੇ ਉਹਦੇ ਮਾਰਚ ਦੇ ਵਿੱਚ ਬਿਜ਼ੀ ਸੀਗਾ, ਤੇ ਚੀਮਾ ਸਾਹਿਬ ਨੇ ਆਫਕੋਰਸ ਗਲਤ ਕੀਤਾ ਨਾ, ਪਾਰਟੀ ਨੇ ਗਲਤ ਕੀਤਾ ਨਾ, ਬਿਲਕੁਲ ਗਲਤ ਕੀਤਾ ਤੁਹਾਡੇ ਕੋਲੇ ਬਿਲਕੁਲ। ਵਿਨਰ ਜੀ ਗੋਲਡੀ, ਸੁਖਪਾਲ ਸਿੰਘ ਖਹਿਰਾ ਤੇ ਕਮਰ ਸੰਧੂ ਨੂੰ ਇਹਨਾਂ ਨੇ ਮੁਅੱਤਲ ਕੀਤਾ, ਚੰਗਾ ਕੀਤਾ ਗਲਤ ਕੀਤਾ? ਚਲੋ ਇਹਨਾਂ ਦੀ ਪਾਰਟੀ ਦੇ ਮਸਲੇ ਨੇ ਜੀ, ਗਲਤ ਕੀਤਾ ਨਹੀਂ, ਪਹਿਲਾਂ ਉਹ ਸਵਾਲ ਦਾ ਜਵਾਬ ਦਿਓ। ਨਹੀਂ ਨਹੀਂ ਮੈਂ ਉਸੇ ਦੇ ਜਵਾਬ ਦੇਣਾ ਜੀ, ਮੈਂ ਗੱਲ ਇਹ ਹੈ ਵੀ ਉਹ ਤਾਂ ਸਾਰੀ ਦੁਨੀਆ ਨੂੰ ਪਤਾ ਹੈ ਵੀ ਕੀ ਕੀਤਾ, ਕਿ ਡਿਕਟੇਟਰਸ਼ਿਪ ਕਿੱਥੋਂ ਚੱਲਦੀ ਹੈ। ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਪਾਰਟੀ ਹੈ, ਰੀਜਨਲ ਪਾਰਟੀ ਹੈ, ਪਾਰਟੀ ਦੇ ਹਿੱਤਾਂ ਦੀ ਪੰਜਾਬ ਦੀ ਗੱਲ ਕਰਦੀ ਹੈ, ਤੇ ਇਹ ਪਾਰਟੀਆਂ ਜਿਹੜੀਆਂ ਨੇ ਸੈਂਟਰ ਵੱਲੋਂ ਉੱਥੋਂ ਦਿੱਲੀ ਤੋਂ ਹੁਕਮ ਆਉਂਦਾ, ਦਿੱਲੀ ਤੋਂ ਕੱਢੇ ਜਾਂਦੇ, ਦਿੱਲੀ ਤੋਂ ਹੀ ਪਾਏ ਜਾਂਦੇ ਨੇ। ਇਹਨਾਂ ਦੀ ਜਿਹੜੀ ਸਿਸਟਮ ਹੈ ਇਹ ਸਾਨੂੰ ਨਾ ਦੱਸਣ ਕਿ ਅਸੀਂ ਕਿਹਨੂੰ ਕੀ ਕੀਤਾ, ਗੱਲ ਇਹ ਵੀ ਇਹ ਆਪਣੇ ਵਾਲੇ ਪਾਸੇ ਦੇਖਣ ਵੀ ਉਹ ਮੌਜੂਦਾ MLA ਹੋ ਕੇ ਉਹਨਾਂ ਨੂੰ ਕੱਢਿਆ ਗਿਆ, ਚਲੋ ਉਹ ਸੈਪਰੇਟ ਇਸ਼ੂ ਆ। ਪਰ ਇੱਥੇ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਤੁਹਾਨੂੰ ਕਿ ਸੇਵਾ ਸਿੰਘ ਸੇਖਵਾਂ ਨੂੰ ਜੇ ਕੱਢਿਆ ਗਿਆ ਪਾਰਟੀ ਵਿਰੋਧੀ ਗਤੀਵਿਧੀਆਂ ਕਰਕੇ, ਜਿਹੜਾ ਬੰਦਾ ਪਾਰਟੀ ਦੇ ਇਮੇਜ ਨੂੰ ਢਾਹ ਲਾਉਂਦਾ, ਅੱਜ ਉਹ ਗੱਲਾਂ ਕਰਦੇ ਨੇ ਉਹੀ ਸੇਵਾ ਸਿੰਘ ਸੇਖਵਾਂ ਨੇ ਜਿਨ੍ਹਾਂ ਨੇ ਜਿਨ੍ਹਾਂ ਨੂੰ ਜੇ ਇਲੈਕਸ਼ਨ ਬਾਈ ਇਲੈਕਸ਼ਨ ਜਿਤਾ ਕੇ ਮਿਨਿਸਟਰ ਬਣਾਇਆ ਗਿਆ,
जिन्हों टैक्नीकल एजुकेशन का चेयरमैन बनाया गया उन्होंने बेटे को चेयरमैन बनाया गया बहुत कुछ उन्होंने परिवार को दिता है ये कोई जो सिर्फ इसे करके दिता कि वह पार्टी उन्होंने बजुर्गों की पार्टी सेवा से यह कोई एवं नहीं भी जिहड़ा किसी नूं करके कट्ठा दे आपां फड़ा दिता उवें जे ब्रह्मपुरा साहब नूं गल करिए ब्रह्मपुरा साहब अज्ज गल करते हैं कि असी बरगाड़ी की गल है असी फलानी गल है उही ब्रह्मपुरा साहब ने जिन्हों के बेटे ने बाई इलैक्शन लड़ी जो सिक्की साहब ने इस्तीफा दिता से उदों कित्थे गई सी इह गल्लां सो अज जिहड़ियां ने इह की मसला की है ਉਦੋਂ ਇਹੀ ਬ੍ਰਹਮਪੁਰਾ ਸਾਹਿਬ ਇਹੀ ਸੇਖਵਾ ਸਾਹਿਬ ਕਹਿੰਦੇ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਰਹਿਨਮਾਈ ਦਾ ਬਹੁਤ ਘੱਟ ਰਹੀ ਹੈ ਅਕਾਲੀ ਦਲ ਦੇ ਵਿੱਚ ਪਰਿਵਾਰਵਾਦੀ ਭਾਰੂ ਪੈ ਗਿਆ ਨਹੀਂ ਕੋਈ ਪਰਿਵਾਰਵਾਦੀ ਤੁਸੀਂ ਜ਼ਿਕਰ ਕੀਤਾ ਸੇਵਾ ਸਿੰਘ ਸੇਖਵਾ ਦਾ ਸੇਖਵਾ ਦੇ ਪਰਿਵਾਰ ਦਾ ਤੁਸੀਂ ਬ੍ਰਹਮਪੁਰਾ ਜ਼ਿਕਰ ਕੀਤਾ ਬ੍ਰਹਮਪੁਰਾ ਦੇ ਪਰਿਵਾਰ ਦਾ ਜ਼ਿਕਰ ਕੀਤਾ ਉਹੀ ਤਾਂ ਪਰਿਵਾਰ ਦੀ ਜ਼ਿਕਰ ਕਰਦੇ ਪਏ ਇਹਦਾ ਮਤਲਬ ਅਕਾਲੀ ਦਲ ਦੇ ਵਿੱਚ ਪਰਿਵਾਰਵਾਦ ਭਾਰੂ ਰਹਿ ਗਿਆ ਇੱਕ ਛੋਟਾ ਮੈਂ ਬ੍ਰੇਕ ਤੋਂ ਵਾਪਸ ਆਉਂਗਾ ਇੱਕ ਛੋਟਾ ਬ੍ਰੇਕ ਲੈਣੇ ਬ੍ਰੇਕ ਤੋਂ ਵਾਪਸ ਆਵਾਂਗੇ ਪਰਿਵਾਰਵਾਦ ਆ ਜਿਹੜਾ ਉਹ ਪਾਰਟੀਆਂ ਦੇ ਵਿੱਚ ਭਾਰੂ ਪੈ ਰਿਹਾ ਤੇ ਇਸੇ ਕਰਕੇ ਸਵਾਲ ਪੁੱਛਣ ਲਾਜ਼ਮੀ ਹੈ ਅਕਾਲੀ ਦਲ ਤੇ ਆਪ ਦਾ ਰਿਮੋਟ ਹੈ ਕਿੱਥੇ ਪੰਜਾਬ 'ਚ ਅਕਾਲੀ ਦਲ ਅਤੇ ਆਮ ਆਦਮੀ ਪਾਰਟੀ ਦੀ ਅੰਦਰੂਨੀ ਬਗਾਵਤ ਦਾ ਭਵਿੱਖ ਕੀ ਹੈਗਾ ਗੋਲਡੀ ਜੀ ਤੁਸੀਂ ਗੱਲ ਆਪਣੀ ਪੂਰੀ ਕਰ ਲਓ ਜੀ ਮੈਂ ਸਵਾਲ ਇੱਕ ਨਾਲ ਵੀ ਲੈ ਲਓ ਹੈਂਜੀ ਸਵਾਲ ਵੀ ਲੈ ਲਓ ਇੱਕ ਜੀ ਜੀ ਤੁਸੀਂ ਇਤਿਹਾਸ ਦੀ ਲੜਾਈ ਲੜਦੇ ਪਏ ਹੋ ਪੰਜਾਬ ਦੀ ਸੜਕਾਂ 'ਤੇ ਜਾਂ ਆਪਦੀ ਪਾਰਟੀ ਦੇ ਭਵਿੱਖ ਦੀ ਲੜਾਈ ਲੜਦੇ ਨਹੀਂ ਇਤਿਹਾਸ ਜਿੱਥੇ ਅਸੀਂ ਅੱਜ ਦੀ ਨਹੀਂ ਇਹ ਜਦੋਂ ਮਈ ਦੇ ਵਿੱਚ ਇਹ ਇਸ਼ੂ ਹੋਇਆ ਸੀ ਜਦੋਂ ਸ਼੍ਰੋਮਣੀ ਅਕਾਲੀ ਦਲ ਨੇ ਮੁੱਦਾ ਚੁੱਕਿਆ ਸੀ ਕਿ ਜਿਹੜੀਆਂ ਪਲੱਸ ਟੂ ਦੇ ਸਿਲੇਬਸ ਦੇ ਵਿੱਚੋਂ ਇਤਿਹਾਸ ਦੇ ਵਿੱਚੋਂ ਆਪਾਂ ਇੱਥੇ ਇਸੇ ਸੀਟ ਤੇ ਆਪਾਂ ਉਸ ਗੱਲ ਤੇ ਆਪਾਂ ਬਹਿਸ ਵੀ ਕੀਤੀ ਸੀ ਉਸ ਬਹਿਸ ਦੇ ਵਿੱਚ ਮੈਂ ਸ਼ਾਮਿਲ ਸੀ ਜਦੋਂ ਤਾਂ ਉਹੀ ਲੜਾਈ ਜਦੋਂ ਦੁਬਾਰੇ ਉਹਨਾਂ ਨੇ ਕਮੇਟੀ ਬਣਾ ਕੇ ਫਿਰ ਉਹੀ ਬੱਜਰ ਗਲਤੀ ਕੀਤੀ ਅਸੀਂ ਉਹਦੀ ਲੜਾਈ ਦੁਬਾਰਾ ਲੜੀ ਹੈ ਸੋ ਮਸਲਾ ਉਹ ਲੜਾਈ ਆ ਸਾਡਾ ਇਤਿਹਾਸ ਜਿਹੜਾ ਜੇ ਅਸੀਂ ਕਹੀਏ ਪਾਰਟੀ ਦੀ ਲੜਾਈ ਪਾਰਟੀ ਦੇ ਵਿੱਚ ਦੇਖੋ ਪਾਰਟੀ ਬਹੁਤ ਵੱਡੀ ਹੁੰਦੀ ਹੈ ਉਹਦੇ ਵਿੱਚ ਬੜੇ ਮੇਰੇ ਵਰਗੇ ਹੋਰ ਲੀਡਰਾਂ ਵਾਲੇ ਕਈ ਆਉਂਦੇ ਨੇ ਕਈ ਜਾਂਦੇ ਨੇ ਇਹ ਕਿਸੇ ਇੱਕ ਬੰਦੇ ਦੀ ਪਾਰਟੀ ਨਹੀਂ ਹੈ ਪਾਰਟੀਆਂ ਦੇ ਫੈਸਲੇ ਜਿਹੜੇ ਨੇ ਉਹ ਸਾਰੀ ਲੀਡਰਸ਼ਿਪ ਕਰਦੀ ਹੁੰਦੀ ਹੈ ਕੋਈ ਇੱਕ ਬੰਦਾ ਪਾਰਟੀ ਦਾ ਫੈਸਲਾ ਨਹੀਂ ਕਰਦਾ ਪਰ ਮੈਂ ਇੱਥੇ ਫਿਰ ਗੱਲ ਉਹੀ ਕਹਿਣੀ ਚਾਹੁੰਦਾ ਕਿ ਜਿੰਨੇ ਸਾਡੇ ਲੀਡਰਸ਼ਿਪ ਜਿਹੜੀ ਅੱਜ ਬੋਲ ਰਹੀ ਹੈ ਅਕਾਲੀ ਦਲ ਦੇ ਖਿਲਾਫ ਇਹਨਾਂ ਨੇ ਆਪਣੇ ਸਮੇਂ 'ਚ ਪੂਰੀ ਆਜ਼ਾਦੀ ਨਾਲ ਪੂਰੇ ਪਾਰਟੀ ਦੇ ਨਾਲ ਜਿਹੜਾ ਜਿੰਨਾ ਇਹਨਾਂ ਨੇ ਆਨੰਦ ਮਾਣ ਸਕਦੇ ਸੀ ਆਪਦਾ ਮਾਣਿਆ ਤੇ ਇਹਦੇ 'ਚ ਕੋਈ ਦੋ ਰਾਇ ਨਹੀਂ ਹੈ ਅੱਜ ਇਹਨਾਂ ਨੂੰ ਇਹ ਗੱਲਾਂ ਯਾਦ ਹੋਇਆ ਸੁਖਬੀਰ ਸਿੰਘ ਬਾਦਲ ਮੈਂ ਇੱਕ ਮਿੰਟ ਕਹਿਣਾ ਚਾਹੁੰਦਾ ਜੀ ਸੁਖਬੀਰ ਸਿੰਘ ਬਾਦਲ ਕੋਈ ਇਹ ਨਹੀਂ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੇ ਬੇਟੇ ਨੇ ਤਾਂ ਕਰਕੇ ਇਹ ਕਹੋ ਕਿ ਪਾਰਟੀ ਦੇ ਪ੍ਰਧਾਨ ਨੇ ਜਾਂ ਪਾਰਟੀ ਦੇ ਇਹਨਾਂ ਨੂੰ ਇਹਦਾ ਲੀਡਰ ਬਣਾਇਆ ਪੰਜਾਬ ਦੇ ਵਿੱਚ ਘੱਟੋ ਘੱਟ ਹੋਰ 5 ਮੁੱਖ ਮੰਤਰੀ ਹੋਏ ਨੇ ਜਿਨ੍ਹਾਂ ਦੇ ਅੱਜ ਵੀ ਬੇਟੇ ਹੈਗੇ ਨੇ ਉਹਨਾਂ ਨੇ ਕਾਮਯਾਬੀ ਕਿਉਂ ਨਹੀਂ ਮਿਲੀ ਇਹ ਬੰਦੇ ਦੀ ਆਪਦੀ ਮਿਹਨਤ ਹੁੰਦੀ ਹੈ ਮਿਹਨਤ ਦੇ ਨਾਲ ਹੀ ਬੰਦਾ ਕਾਮਯਾਬ ਹੁੰਦਾ ਉੱਥੇ ਪਰਿਵਾਰਵਾਦ ਹੈਗਾ ਨਹੀਂ ਉੱਥੇ ਪਰਿਵਾਰ ਸਾਰੇ ਕਿਤੇ ਅੱਜ ਬਰਨਾਲਾ ਸਾਹਿਬ ਦੇ ਪਰਿਵਾਰ ਸਾਰੇ ਕਿਤੇ ਨਹੀਂ ਨਹੀਂ ਮੇਰੀ ਸੁਣੋ ਜਿਹੜਾ ਇਹ ਪਰਿਵਾਰਵਾਦ ਨਾ ਕਹੋ ਜੇ ਡਾਕਟਰ ਦਾ ਬੱਚਾ ਡਾਕਟਰ ਨਹੀਂ ਬਣਦਾ ਇੰਜੀਨੀਅਰ ਦਾ ਬੱਚਾ ਇੰਜੀਨੀਅਰ ਨਹੀਂ ਬਣਦਾ ਜਿਹੜੀ ਚੀਜ਼ ਦੇ ਮੇਰੇ ਪਰਿਵਾਰ 'ਚ ਪੋਲੀਟਿਕਸ ਕਰਦਾ ਮੈਂ ਤਾਂ ਮੇਰੇ ਬੱਚਿਆਂ ਦੇ ਆਟੋਮੈਟਿਕਲੀ ਅਸਰ ਹੁੰਦਾ ਤੁਸੀਂ ਅੱਜ ਐਂਕਰ ਹੋ ਤੁਸੀਂ ਟੀਵੀ ਦੇਖ ਤੁਹਾਡੇ ਬੱਚਿਆਂ ਦੇ ਵਿੱਚ ਡੈਫੀਨੇਟਲੀ ਹੈ ਉਹ ਇੱਕ ਜਿਹੜਾ ਉਹਦਾ ਔਰਾ ਹੁੰਦਾ ਉਹੀ ਬਣਿਆ ਰਹਿਣਾ ਤੇ ਉਹਨਾਂ ਦੀ ਜਿਹੜੀ ਜਿਹੜੀ ਜੇ ਤੁਸੀਂ ਡਾਇਰੈਕਸ਼ਨ ਦੇਖੋਗੇ ਤਾਂ ਬੱਚਿਆਂ ਦੇ ਵਿੱਚ ਉਹ ਮੋਸਟਲੀ ਉਹੀ ਚੀਜ਼ ਆਉਂਦੀ ਹੈ ਜੋ ਉਹਨਾਂ ਦੇ ਪੇਰੈਂਟਸ ਉਹਨੂੰ ਦਿੰਦੇ ਨੇ ਸੋ ਇਹ ਪਰਿਵਾਰ ਦੇ ਵਿੱਚ ਸੁਭਾਵਿਕ ਹੈ ਕਿ ਇਹ ਕੋਈ ਲੀਡਰਸ਼ਿਪ ਬੜਾ ਸੋਹਣਾ ਜਵਾਬ ਹੈ ਵੈਸੇ ਸੋ ਜਵਾਬ ਸੋਹਣਾ ਤੁਹਾਡਾ ਮੈਂ ਆ ਰਿਹਾ ਰਾਜੂ ਵਿਲੀਅਮ ਜੀ ਮੈਨੂੰ ਇੱਕ ਚੀਜ਼ ਦੱਸੋ ਜਿਹੜੇ ਤੁਸੀਂ ਕਹਿ ਰਹੇ ਹੋ ਕਿ ਬਾਕੀ ਲੀਡਰਾਂ ਦੇ ਬੱਚੇ ਵੀ ਹੈਗੇ ਆ ਉਹ ਕਾਮਯਾਬੀ ਨਹੀਂ ਹਾਸਲ ਕਰ ਸਕਦੇ ਨਹੀਂ ਕਰ ਸਕਦੇ ਇਹਨਾਂ ਵਿੱਚੋਂ ਨਾਕਾਮ ਲੀਡਰ ਆ ਨਹੀਂ ਮੈਂ ਇਹ ਨਹੀਂ ਕਿਹਾ ਉਹਨਾਂ ਦੇ ਬੱਚਿਆਂ ਵਿੱਚੋਂ ਗੁਣ ਨਹੀਂ ਆ ਸਕਦੇ ਨਹੀਂ ਨਾ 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 ਤੁਸੀਂ ਗੱਲ ਤੈਨੂੰ ਮਿਸ ਇੰਟਰਪ੍ਰੀਟ ਨਾ ਕਰੋ ਲੀਡਰ ਚੰਗੇ ਹੋਏ ਲੀਡਰ ਸਰਦਾਰ ਬੈਂਸ ਸਿੰਘ ਵੀ ਹੋਏ ਲੀਡਰ ਬਰਨਾਲਾ ਸਾਹਿਬ ਵੀ ਹੋਏ ਲੀਡਰ ਬੀਬੀ ਭੱਠਲ ਵੀ ਹੋਏ ਲੀਡਰ ਹਰਚਰਨ ਬਰਾੜ ਵੀ ਹੋਏ ਸਾਰਿਆਂ ਦੇ ਕੈਪਟਨ ਅਮਰਿੰਦਰ ਸਿੰਘ ਵੀ ਅੱਜ ਮੁੱਖ ਮੰਤਰੀ ਨੇ ਪਰ ਉਹਨਾਂ ਦਾ ਮੁੰਡਾ ਕਾਮਯਾਬ ਨਹੀਂ ਹੋਇਆ ਉਹਨਾਂ ਨੇ ਕੋਸ਼ਿਸ਼ ਕੀਤੀ ਉਹਨੂੰ ਦੋ ਵਾਰ ਇਲੈਕਸ਼ਨ ਲੜਾਈ ਨਹੀਂ ਜਿੱਤ ਸਕੇ ਇਹ ਗੱਲ ਕੀ ਹੁੰਦੀ ਹੈ ਗੱਲ ਬੰਦੇ ਦੇ ਸਾਡੇ ਸੁਖਦੇਵ ਸਿੰਘ ਢੀਂਡਸਾ ਨੇ ਉਹਨਾਂ ਦੇ ਪਰਮਿੰਦਰ ਸਿੰਘ ਢੀਂਡਸਾ ਦੀ ਆਪਦੀ ਆਈਡੈਂਟੀ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਆਪਦੀ ਆਈਡੈਂਟੀ ਹੈ ਇੱਕ ਬੰਦੇ ਦੀ ਆਪਦੀ ਮਿਹਨਤ ਵੀ ਢੀਂਡਸਾ ਸਾਹਿਬ ਕਦੇ ਪ੍ਰਧਾਨ ਬਣ ਸਕਦੇ ਇਹ ਪਾਰਟੀਆਂ ਦੇ ਫੈਸਲੇ ਨੇ ਇਹ ਕੋਰ ਕਮੇਟੀਆਂ ਵਰਕਿੰਗ ਕਮੇਟੀ ਮੈਂਬਰਾਂ ਦੇ ਸਾਰੇ ਪਾਰਟੀ ਦਾ ਫੈਸਲਾ ਹੁੰਦਾ ਕਿਸੇ ਪ੍ਰਧਾਨਗੀ ਵਾਸਤੇ ਮਜੀਠੀਆ ਦੇ ਕਿਹੜੇ ਗੁਣ ਨੇ ਨਹੀਂ ਮਜੀਠੀਆ ਦੇ ਗੁਣ ਨੇ ਜੀ ਕੋਣ ਉਹ ਬੰਦਾ ਨਹੀਂ ਮੈਂ ਗੱਲ ਕਹਿੰਦਾ ਯੂਥ ਅਕਾਲੀ ਦਲ ਦੇ ਵਿੱਚ ਜੇ ਅੱਜ ਦੁਬਾਰੇ ਸਰਕਾਰ ਬਣਾਉਣ ਦੇ ਵਿੱਚ ਸਹਿਯੋਗ ਹੈ ਤਾਂ ਜਵਿਕਰ ਮਜੀਠੀਆ ਦਾ ਵੀ ਸਹਿਯੋਗ ਰਿਹਾ ਇੱਕੋ ਵੱਡਾ ਰਾਜੂ ਲਿੰਦੀ ਪਰਿਵਾਰਵਾਦ ਦਾ ਮੁੱਦਾ ਇੱਥੇ ਆਇਆ ਸੀਗਾ ਇਹ ਕਹਿੰਦੇ ਇਸ ਨੂੰ ਪਰਿਵਾਰਵਾਦ ਨਾਲ ਨਾ ਜੋੜੋ ਜਿੰਦਾ ਜੋ ਕੀਤਾ ਹੁੰਦਾ ਜੋ ਪੇਸ਼ਾ ਹੁੰਦਾ ਜਿਸ ਵਿੱਚ ਉਹ ਨਿਪੁੰਨ ਹੁੰਦਾ ਉਹਦੀ ਔਲਾਦ ਅੱਗੇ ਜਾ ਕੇ ਉਵੇਂ ਬਣਦੀ ਹੈ ਇਸ ਨੂੰ ਇਸ ਤਰੀਕੇ ਨਾਲ ਸਮਝੀਏ ਤੇ ਪਰਿਵਾਰਵਾਦ ਵਾਲਾ ਚੈਪਟਰ ਸਿਆਸਤ ਦੇ ਚੈਪਟਰ ਵਿੱਚੋਂ ਕੱਢ ਦਿੱਤਾ ਜਾਵੇ ਨਹੀਂ ਪਰਿਵਾਰ ਹਾਂ ਦੇਖੋ ਪਰਿਵਾਰਵਾਦ ਤਾਂ ਹੈ ਕੁਛ ਹੱਦ ਤੱਕ ਇਹਨਾਂ ਦੀ ਗੱਲ ਠੀਕ ਵੀ ਹੈਗੀ ਹੈ ਠੀਕ ਹੈ ਜੀ ਕਿ ਹਰ ਇੱਕ ਬੰਦੇ ਨੂੰ ਆਜ਼ਾਦੀ ਹੈ ਠੀਕ ਹੈ ਜੀ ਆਪਣੇ ਬੱਚੇ ਨੂੰ ਇੱਕ ਇੱਕ ਕੁਦਰਤੀ ਤੌਰ ਤੇ ਇੱਕ ਤੁਹਾਡੀ ਇੱਛਾ ਵੀ ਹੁੰਦੀ ਹੈ ਕਿ ਮੇਰਾ ਬੱਚਾ ਆਹ ਬਣੇ ਮੇਰਾ ਬੱਚਾ ਡਾਕਟਰ ਬਣੇ ਮੇਰਾ ਬੱਚਾ ਇਹ ਬਣੇ ਇਹ ਬੜਾ ਕੁਦਰਤੀ ਹੈਗਾ ਪਰ ਸਵਾਲ ਇੱਥੇ ਪੈਦਾ ਹੁੰਦਾ ਹੈ ਕਿ ਬਈ ਜਦੋਂ ਅਸੀਂ ਪਰਿਵਾਰ ਦੇ ਇੱਕ ਪਿਤਾ ਦੇ ਤੌਰ 'ਤੇ ਸੋਚਦੇ ਹਾਂ ਤਾਂ ਅਸੀਂ ਉਹ ਬੱਚੇ ਦੀ ਲਿਆਕਤ ਨਹੀਂ ਦੇਖਦੇ ਹੈਗੇ ਗੇ ਉਹਦੇ ਗੁਣ ਨਹੀਂ ਦੇਖਦੇ ਹੈਗੇ ਗੇ ਅਸੀਂ ਇਮੋਸ਼ਨਲ ਹੋ ਕੇ ਅਸੀਂ ਚਾਹੁੰਦੇ ਹਾਂ ਵੀ ਮੇਰਾ ਬੱਚਾ ਹੈ
पर सवाल यह है कि कुदरत दे इस दस्तूर च जो बदलाव आता तब्दीली आती तो बड़े कुदरती तरीके आती है पर अकाली दल की जितों तिकर सिरमौर लीडरशिप का सवाल है उत्थे यह तब्दीली कुदरती तरीके नहीं आई उत्थे एक बड़े गैर कुदरती तरीके दे नाल यह आई हैगी है उत्थे जदों सुखबीर बादल होरां नूं डिप्टी चीफ मिनिस्टर बनाया पार्टी का प्रधान बनाया तो की उस वेले कोई होर लीडर एहो जे नहीं सीगे बादल परिवार तो बाहर कि जिहड़ा दी इन्नी क लियाकत होवे इन्ना क सियासी तजर्बा होवे कि पार्टी की प्रधानगी ना संभाल सकते हो जां पार्टी नूं स्टीयर ना कर सकते हो इत्थे आके। अच्छा फिर दूसरी गल कि जिन्नी देर सुखबीर बादल हो रही परसनली डिप्टी सीएम रहे ने पार्टी के सारे अख्तियार उन्होंने कोल रहे ने गवर्नमेंट दे विच भी ते पार्टी च भी तो उन्होंने सिर दे उत्ते सरदार प्रकाश सिंह बादल हमेशा रहे ने ठीक है जी और उन्होंने तजर्बे का वह लाभ उठाते भी रहे ने पर हुण मामला जिहड़ा हैगा वह विगड़ गया हुण गल्लां इदां दी आ रही ये भी कहा गया जिन्हें अपने बागी लीडर हैगे ने उन्होंने यही गल कही है कि जी प्रकाश उन्होंने पूछा मीडिया ने कि जी तुसीं प्रकाश सिंह बादल होरां नाल गल कीती है वो कहते जी हाँ की उन्होंने कोई जवाब नहीं जी वो मजबूर ने वह तो इतने आके है कि जो सुखबीर बादल अपने आप चाहे तो उत्थे जाके फैसले गलत तर गलत जिहड़े फैसले वो ले गए जिस वजह करके ये संकट जिहड़ा हैगा ये वधदा गया और ये हजे होर वधूगा। ठीक है जतार सिंगड़ा टीएसी कहिंदी मन्नी हुण तुहाडी ਕਿੰਦੀ ਪੀਏਸੀ ਪਰਫੈਕਟ ਹੈ। ਦੇਖੋ ਮੈਂ ਪੀਏਸੀ ਤਾਂ ਜਿਹੜੀ ਮਤਲਬ ਕੋਰ ਕਮੇਟੀ ਆ ਉਹੀ ਸੁਪਰੀਮ ਬੋਡੀ ਆ ਪਾਰਟੀ ਦੀ ਪਰ ਮੈਂ ਆ ਪਰਿਵਾਰਵਾਦ ਬਾਰੇ ਗੱਲ ਕਰਨੀ ਚਾਹੁੰਦਾ ਆ ਧੰਦੇ ਦੇ ਵਿੱਚ ਡਾਕਟਰ ਦਾ ਬੇਟਾ ਡਾਕਟਰ ਬਣੂਗਾ ਉਹ ਵੱਖਰੀ ਗੱਲ ਹੈ ਕਾਫੀ ਇਨਕਮ ਹੈ ਹਾਂਜੀ ਵਕੀਲ ਦਾ ਬੇਟਾ ਵਕੀਲ ਵੀ ਬਣ ਸਕਦਾ ਵਕਾਲਤ ਦੀਆਂ ਘਰ 'ਚ ਗੱਲਾਂ ਹੁੰਦੀਆਂ ਨਾਲੇ ਉਹ ਦੇਖ ਲੈਂਦਾ ਮੇਰੇ ਡੈਡ ਨੇ ਕਾਫੀ ਪੈਸੇ ਕਮਾਏ ਆ ਸਿਆਸਤ ਦੇ ਵਿੱਚ ਕਿਉਂ ਸਿਆਸਤਦਾਨ ਦਾ ਬੇਟਾ ਸਿਆਸਤਦਾਨ ਬਣ ਰਿਹਾ ਆ ਕਿਉਂਕਿ ਸਿਆਸਤ ਰਵੈਤੀ ਸਿਆਸਤ ਜਿਹੜੀ ਸੇਵਾ ਨਾ ਰਹਿ ਕੇ ਇੱਕ ਧੰਦਾ ਬਣ ਗਈ ਹੈ ਇੱਕ ਬਿਜ਼ਨਸ ਬਣ ਗਈ ਆ ਇਸ ਕਰਕੇ ਹੁਣ ਸਿਆਸਤਦਾਨ ਦਾ ਬੇਟਾ ਵੀ ਸਿਆਸਤਦਾਨ ਬਣਨਾ ਚਾਹੁੰਦਾ ਆ ਕੁਛ ਲੋਕ ਫਿਰ ਵੀ ਆਮ ਲੋਕਾਂ 'ਚੋਂ ਆਏ ਆ ਮਾਇਆਵਤੀ ਆਮ ਲੋਕਾਂ 'ਚੋਂ ਆਈ ਹੈ ਕਾਂਸ਼ੀ ਰਾਮ ਜੀ ਆਮ ਲੋਕਾਂ 'ਚੋਂ ਆਏ ਸੀਗੇ ਅਰਵਿੰਦ ਕੇਜਰੀਵਾਲ ਜਿਹੜੇ ਆਮ ਲੋਕਾਂ 'ਚੋਂ ਆਏ ਸੀ ਸਿਆਸੀ ਪਰਿਵਾਰ ਦੀ ਬੈਕਗਰਾਊਂਡ ਨਹੀਂ ਸੀ ਕੁਛ ਉਦਾਹਰਨਾਂ ਹੈਗੀਆਂ ਕਮਿਊਨਿਸਟ ਪਾਰਟੀਆਂ ਦੇ ਵਿੱਚ ਚਾਹੇ ਸੀ ਪੀ ਆਈ ਆ ਚਾਹੇ ਸੀ ਪੀ ਐਮ ਆ ਚਾਹੇ ਸੀ ਪੀ ਐਮ ਐਲ ਹੈ ਜ਼ਰੂਰੀ ਨਹੀਂ ਹੈ ਕਾਮਰੇਡ ਦਾ ਬੇਟਾ ਵੀ ਕਾਮਰੇਡ ਬਣ ਜਾਵੇ ਕਿਉਂਕਿ ਉਹ ਧੰਦੇ ਨਹੀਂ ਬਣੇ ਅਜੇ ਤੱਕ ਧੰਦਾ ਨਹੀਂ ਬਣੇ ਹੈਗੇ ਸੋ ਇਹ ਗਿਰਾਵਟ ਤਾਂ ਹੈਗੀ ਆ ਸਿਆਸਤ ਦੇ ਵਿੱਚ ਸਿਆਸਤ ਗੋਲਡੀ ਜੀ ਨੇ ਬਹੁਤ ਸਕਸੈਸਫੁਲ ਤਰੀਕੇ ਨਾਲ ਬੜੇ ਲੌਜਿਕ ਦੇ ਤਰੀਕੇ ਨਾਲ ਇਹ ਚੀਜ਼ ਨੂੰ ਪੇਸ਼ ਕੀਤਾ ਆ ਕਾਫੀ ਹੱਦ ਤੱਕ ਉਹ ਗੱਲ ਸਹੀ ਵੀ ਆ ਪਰ ਉਹਦਾ ਰੀਜ਼ਨ ਇਹ ਆ ਕਿ ਸਿਆਸਤ ਧੰਦਾ ਬਣ ਚੁੱਕੀ ਆ ਅਦਰਵਾਈਜ਼ ਜਿਹੜਾ ਆ ਬਾਹਰਲੇ ਕੰਟਰੀਜ਼ ਵਿੱਚ ਜਿਹੜੇ ਡਿਵੈਲਪ ਕੰਟਰੀਜ਼ ਹੈਗੇ ਨੇ ਜਿੱਥੇ ਜ਼ਿਆਦਾ ਕਰਪਸ਼ਨ ਦਾ ਪੱਧਰ ਨਹੀਂ ਹੈ ਸਿਆਸੀ ਪੱਧਰ ਤੇ ਉੱਥੇ ਇਸ ਤਰ੍ਹਾਂ ਨਹੀਂ ਹੁੰਦਾ ਕੁਝ ਪਰਿਵਾਰ ਹੈਗੇ ਆ ਪੁਰਾਣੇ ਉਹਨਾਂ ਦੇ ਅੱਗੇ ਵੀ ਆ ਜਾਂਦੇ ਆ ਉੱਥੇ ਬਾਕੀ ਸਹਿ ਸਾਹਿਬ ਸਿਆਸਤ ਅੰਦਾ ਬਣ ਗਈ ਹੈ ਦੇਖੋ ਤੁਹਾਡੀ ਪਾਰਟੀ ਪਰਿਵਾਰਵਾਦ ਭਰੂ ਹੈ ਨਹੀਂ ਦੇਖੋ ਕੁਝ ਗੱਲਾਂ ਇਦਾਂ ਨੇ ਜਿਹੜੇ ਜਿਹਦੇ ਆਪਾਂ ਨੂੰ ਬੜੇ ਓਨੈਸਟਲੀ ਗੱਲਾਂ ਕਰਨੀ ਚਾਹੀਦੀਆਂ ਕਿਉਂਕਿ ਪੂਰੇ ਦੇਸ਼ ਦੇ ਲੋਕਾਂ ਵਾਸਤੇ ਆਪਣੇ ਪੰਜਾਬ ਦੇ ਲੋਕਾਂ ਵਾਸਤੇ ਕੁਝ ਗੱਲਾਂ ਆਪਾਂ ਨੂੰ ਮੰਨਣੀਆਂ ਚਾਹੀਦੀਆਂ ਨੇ ਉਹਦੇ 'ਚ ਕੋਈ ਗਲਤ ਗੱਲ ਨਹੀਂ ਹੈਗੀ ਜਿਵੇਂ ਸਿੰਘੜਾ ਸਾਹਿਬ ਨੇ ਕਿਹਾ ਹੈ ਕਿ ਪਰਿਵਾਰਵਾਦ ਹਰ ਪਾਰਟੀ 'ਚ ਕਿਤੇ ਨਾ ਕਿਤੇ ਹੈਗਾ ਕਿਤੇ ਕੋਈ ਆਪਣੀ ਮੈਰਿਟ ਨਾਲ ਅੱਗੇ ਆਉਂਦਾ ਹੈ ਬੱਚਾ ਅੱਗੇ ਕਦੇ ਕੋਈ ਮੈਰਿਟ ਤੋਂ ਬਿਨਾਂ ਵੀ ਆਉਂਦਾ ਜਿਵੇਂ ਸਰਦਾਰ ਸੁਖਬੀਰ ਸਿੰਘ ਧੀਰਾਂ ਨੇ ਬਾਦਲ ਸਾਹਿਬ ਦੀ ਦਿੱਤੀ ਹੈ ਜਾਂ ਉਦਾਹਰਨ ਦਿੱਤੀ ਹੈ ਲੇਕਿਨ ਇਹ ਇਕੱਲੇ ਆਪਣੇ ਪੰਜਾਬ ਜਾਂ ਇੰਡੀਆ 'ਚ ਨਹੀਂ ਹੈਗਾ ਅਮੈਰੀਕਾ ਦੇ ਵਿੱਚ ਵੀ ਦੇਖੋ ਬੁਸ਼ ਦਾ ਮੁੰਡਾ ਦੁਬਾਰਾ ਫਿਰ ਸੀਨੀਅਰ ਬੁਸ਼ ਦਾ ਜੂਨੀਅਰ ਬੁਸ਼ ਦਾ ਪ੍ਰੈਜ਼ੀਡੈਂਟ ਬਣਿਆ ਹੈਗਾ ਕਲਿੰਟਨ ਦੀ ਘਰ ਵਾਲੀ ਅੱਗੇ ਫਿਰ ਕਲਿੰਟਨ ਲੜੀ ਜਾਂਦੇ ਉੱਤੇ ਜਿੱਤ ਗਿਆ ਹਾਰ ਗਏ ਉਹ ਅਲੱਗ ਗੱਲ ਹੈ ਲੇਕਿਨ ਇਹ ਹਰ ਥਾਂ ਹੈਗਾ ਲੇਕਿਨ ਆਪਣੇ ਥੋੜ੍ਹੇ ਜ਼ਿਆਦਾ ਇਹ ਜ਼ਿਆਦਾ ਹੈ ਅਤੇ ਜਿੱਥੋਂ ਤੀਕਰ ਦੇਖੋ ਨਵੀਆਂ ਲੇਕਿਨ ਨਵੀਂ ਲੀਡਰਸ਼ਿਪ ਉੱਭਰਦੀ ਹੈਗੀ ਹੈ ਮੌਕੇ ਮਿਲਦੇ ਨੇ ਜਿਵੇਂ ਹੁਣ ਪੰਜਾਬ ਦੇ ਵਿੱਚ ਇਹ ਅਕਾਲੀ ਦਲ ਦੇ ਵਿੱਚ ਜੋ ਕਿ 100 ਸਾਲ ਪੁਰਾਣੀ ਪਾਰਟੀ ਹੈਗੀ ਹੈ ਜੋ ਇਹ ਉਥਲ ਪੁਥਲ ਹੋ ਰਹੀ ਹੈ ਮੈਨੂੰ ਲੱਗਦਾ ਇਹਦੇ ਵਿੱਚੋਂ ਨਵੀਂ ਲੀਡਰਸ਼ਿਪ ਵੀ ਉੱਭਰ ਕੇ ਆਏਗੀ ਸਾਹਮਣੇ ਜਿਹੜੇ ਇੱਕ ਪੰਜਾਬ ਵਾਸਤੇ ਇੱਕ ਅੱਛਾ ਸਾਈਨ ਹੋਏਗਾ ਮੈਂ ਨਹੀਂ ਮੰਨਦਾ ਕਿ ਅਕਾਲੀ ਦਲ ਪਾਰਟੀ ਖਤਮ ਜਾਂ ਜ਼ੀਰੋ ਮਤਲਬ ਹੋ ਜਾਏ ਕਿ ਬੜੀ ਪੁਰਾਣੀ ਪਾਰਟੀ ਹੈ ਲੋਕਾਂ ਦਾ ਇਹਦੇ 'ਚ ਵਿਸ਼ਵਾਸ ਜਿਹੜਾ ਹੈਗਾ ਅਜੇ ਪਾਰਟੀ ਤੁਸੀਂ ਅਕਾਲੀ ਦਲ ਦੇ ਪਰਿਵਾਰਵਾਦ ਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦੇ ਤੁਸੀਂ ਕਹਿੰਦੇ ਵਿਦੇਸ਼ਾਂ ਵਿੱਚ ਵੀ ਹੁੰਦਾ ਇੱਥੇ ਵੀ ਹੁੰਦਾ ਕੋਈ ਨਵੀਂ ਚੀਜ਼ ਨਹੀਂ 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 ਇੱਕ ਮਿੰਟ ਸੰਗੜਾ ਸਾਹਿਬ ਤੁਸੀਂ ਅਕਾਲੀ ਦਲ ਤੇ ਟਿੱਪਣੀ ਨਹੀਂ ਕਰਨਾ ਚਾਹੁੰਦੇ ਜਾਂ ਆਪ ਦੀ ਪਾਰਟੀ ਤੇ ਹੋਰੀ ਟਿੱਪਣੀ ਤੋਂ ਬਚਣਾ ਚਾਹੁੰਦੇ ਹੋ ਕਿਉਂਕਿ ਤੁਹਾਡੀ ਪਾਰਟੀ ਵੀ ਪਰਿਵਾਰ ਹੀ ਸਾਂਭ ਰਹੀ ਹੈ ਨਹੀਂ ਨਹੀਂ ਮੈਂ ਕਰ ਰਿਹਾ ਹਾਂ ਕਿਉਂਕਿ ਲੇਕਿਨ ਕਾਰਨ ਇਹ ਹੈ ਅੱਜ ਜਿਹੜੀ ਹਾਲਤ ਹੈਗੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਇਹ ਉਸ ਕਰਕੇ ਨਹੀਂ ਹੈਗੀ ਕਿ ਸੁਖਬੀਰ ਸਿੰਘ ਬਾਦਲ ਪ੍ਰਕਾਸ਼ ਸਿੰਘ ਬਾਦਲ ਦਾ ਲੜਕਾ ਹੈ ਇਸ ਤਰ੍ਹਾਂ ਨਹੀਂ ਹੋ ਰਹੀ ਉਹ ਜਿਹੜਾ ਸੁਖਬੀਰ ਸਿੰਘ ਬਾਦਲ ਨੇ ਪ੍ਰਧਾਨ ਬਣਨ ਤੋਂ ਬਾਅਦ ਜੋ ਬਜਰ ਗਲਤੀਆਂ ਕੀਤੀਆਂ ਉਹ ਗਲਤੀਆਂ ਦੀ ਵਜ੍ਹਾ ਕਰਕੇ ਹੈਗਾ ਕਿ ਅੱਜ ਅਕਾਲੀ ਦਲ ਖਤਮ ਹੋਣ ਦੇ ਕਿਨਾਰੇ 'ਤੇ ਖੜ੍ਹਾ ਹੈ ਸੋ ਇਕੱਲਾ ਉਹ ਨਹੀਂ ਹੈਗਾ ਹਾਂ ਪਰਿਵਾਰ ਕਿੱਦਾਂ ਹੋਇਆ ਜਦੋਂ ਸੈਂਟਰ ਦੇ ਵਿੱਚ ਮੋਦੀ ਸਰਕਾਰ ਦੇ ਵਿੱਚ ਇੱਕ ਕੈਬਨਿਟ ਮਿਨਿਸਟਰ ਮਿਲਿਆ ਇਹਨਾਂ ਨੂੰ
ਉਦੋਂ ਚਾਹੀਦਾ ਸੀ ਕਿਸੇ ਸੀਨੀਅਰ ਲੀਡਰ ਨੂੰ। ਮੈਂ ਇਸ ਸਵਾਲ ਤੇ ਆ ਰਿਹਾ, ਤੁਸੀਂ ਮੇਰਾ ਸਵਾਲ ਲੈ ਲਿਆ, ਮੈਂ ਆ ਰਿਹਾ ਰਾਜੂ ਵੀਰ ਤੁਹਾਡੇ ਕੋਲ। ਵੀਰ ਜੀ ਗੋਲਡੀ, ਇੱਕ ਲਾਈਨ ਐਡ ਕਰ ਲਓ ਮੈਨੂੰ। ਵੀਰ ਜੀ ਗੋਲਡੀ, ਹਰਸਿਮਰਤ ਕੌਰ ਬਾਦਲ ਡਿਜ਼ਰਵਿੰਗ ਕੈਂਡੀਡੇਟ ਸੀਗੇ ਕੇਂਦਰੀ ਮੰਤਰੀ ਲਈ, ਬ੍ਰਹਮਪੁਰਾ ਸਾਹਿਬ ਨਹੀਂ ਸੀਗੇ। ਨਹੀਂ, ਉਹ ਦੂਜੀ ਵਾਰੀ ਮੈਂਬਰ ਪਾਰਲੀਮੈਂਟ ਬਣੇ ਸੀ, ਸੈਕਿੰਡ ਟਾਈਮ ਬਣੇ, ਤੇ ਉਹਨਾਂ ਨੇ ਇੱਕ ਲੇਡੀ ਦੇ ਤੌਰ ਤੇ ਰੱਖਣਾ ਸੀ, ਤੇ ਮੋਦੀ ਸਾਹਿਬ ਦੀ ਆਪਦੇ ਇਹ ਡਿਸਕਸ਼ਨ ਨਾਲ ਮੋਦੀ ਸਾਹਿਬ ਨੇ ਕਿਹਾ ਸੀਗਾ ਵੀ ਹਰਸਿਮਰਤ ਕੌਰ ਬਾਦਲ ਉੱਥੇ ਚਾਹੀਦੇ ਕਰਨ। ਮੋਦੀ ਸਾਹਿਬ ਤੇ ਬਾਲ ਸਾਹਿਬ ਸਾਰਿਆਂ ਦੀ ਡਿਸਕਸ਼ਨ ਨਾਲ, ਇਹ ਕੋਈ ਇੱਕ ਬੰਦੇ ਦੀ ਇਹ ਨਹੀਂ ਕਿ ਪਾਰਟੀ ਫੈਸਲਾ ਲੈਂਦੀ ਹੈ ਕਿ ਪਾਰਟੀ ਫੈਸਲਾ ਲੈਂਦੀ ਹੈ ਕਿ ਗੱਠਜੋੜ ਫੈਸਲਾ ਲੈਂਦਾ। ਨਹੀਂ, ਗੱਠਜੋੜ ਸਾਰਾ ਕੁਝ ਹੀ ਫੈਸਲਾ, ਦੋਨਾਂ ਪਾਰਟੀਆਂ ਦੇ ਮਿਲ ਕੇ ਫੈਸਲਾ। ਮੈਂ ਇੱਥੇ ਗੱਲ ਕਰਨੀ ਚਾਹੁੰਦਾ ਹਾਂ ਕਿ ਜਿਵੇਂ ਹੁਣ ਸਵੈਸ ਸਾਹਿਬ ਨੇ ਕਿਹਾ ਕਿ ਬਈ ਇਹ ਬੱਜਰ ਗਲਤੀਆਂ ਜਿਹੜੀਆਂ ਕੀਤੀਆਂ ਇਹਨਾਂ ਨੇ, ਗਲਤ ਫੈਸਲੇ ਸੁਖਬੀਰ ਬਾਦਲ ਹੋਰਾਂ ਦੀ ਜਿਹੜੀ ਐਜ਼ ਅ ਪ੍ਰਧਾਨ ਉਹਨਾਂ ਨੇ ਲਏ ਹੈਗੇ ਆ, ਇਸ ਕਰਕੇ ਆ ਹੋਇਆ। ਇਹਦੇ 'ਚ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦਾ ਕੋਈ ਨਹੀਂ। ਮੈਂ ਇੱਥੇ ਇੱਕ ਸਵਾਲ ਚੁੱਕਣਾ ਚਾਹੁੰਦਾ, ਉਹ ਇਹ ਹੈ ਵੀ ਜਦੋਂ ਸਾਰੇ ਪਾਸੇ ਹੁਣ ਪਾਰਟੀ ਦੇ ਵਿੱਚ ਜਦੋਂ ਸਵਾਲ ਉਠਾਏ ਇਹਨਾਂ ਸੀਨੀਅਰ ਲੀਡਰਸ ਨੇ, ਔਰ ਪਾਰਟੀ ਨੂੰ ਵੀ ਪਤਾ ਹੈ ਕਿ ਬਈ ਅਸੀਂ 10 ਸਾਲ ਰਾਜ ਕਰਨ ਤੋਂ ਬਾਅਦ ਜੇ 15 ਸੀਟਾਂ 'ਤੇ ਸਿਮਟ ਕੇ ਰਹਿ ਗਏ ਹਾਂ, ਇਹਦਾ ਕਾਰਨ ਕੀ ਹੈ, ਇਹ ਕਿਹਦੀ ਜ਼ਿੰਮੇਵਾਰੀ ਲੈਣੀ ਹੈ। ਮੈਂ ਇੱਥੇ ਸਵਾਲ ਇਹ ਚੁੱਕਣਾ ਚਾਹੁੰਦਾ ਵੀ ਜੇ ਕੀ ਪ੍ਰਕਾਸ਼ ਸਿੰਘ ਬਾਦਲ ਉਹਨਾਂ ਨੂੰ ਨਹੀਂ ਪਤਾ, ਇੰਨਾ ਪੁਰਾਣਾ, ਸਭ ਤੋਂ ਹਿੰਦੁਸਤਾਨ ਦੇ ਸਭ ਤੋਂ ਸੀਨੀਅਰ ਰਾਜਨੀਤਿਕ ਲੀਡਰਾਂ 'ਚ ਉਹਨਾਂ ਨੂੰ ਨਹੀਂ ਪਤਾ। ਜੇ ਪ੍ਰਕਾਸ਼ ਸਿੰਘ ਬਾਦਲ ਇਹ ਗੱਲ ਕਹਿ ਦੇਣ ਕਿ ਬਾਈ ਸੁਖਬੀਰ ਬਾਦਲ ਤੁਹਾਡੀ ਜਿਹੜੀ ਹੈ ਇਹ ਬੜੀਆਂ ਗਲਤੀਆਂ ਕੀਤੀਆਂ, ਇਸ ਕਰਕੇ ਤੁਹਾਨੂੰ ਸਾਈਡ 'ਤੇ ਹੋਣਾ ਚਾਹੀਦਾ ਪਾਰਟੀ ਦੇ, ਫਿਰ ਜਿਹੜਾ ਹੈਗਾ ਤਾਂ ਅਸੀਂ ਮੰਨੀਏ ਕਿ ਬਾਈ ਦਾ ਪ੍ਰਕਾਸ਼ ਸਿੰਘ ਬਾਦਲ ਹੈ ਪੁੱਤਰ ਮੋਹ ਤੋਂ ਉੱਤੇ ਹੈਗੇ ਨੇ, ਔਰ ਉਹਨਾਂ ਦਾ ਸੋਚਣ ਦਾ ਤਰੀਕਾ ਬੜਾ ਜਮਹੂਰੀ ਹੈ, ਉਹ ਪਾਰਟੀ ਵਾਸਤੇ ਸੋਚ ਰਹੇ ਨਹੀਂ ਨਹੀਂ ਤਾਂ ਫਿਰ ਪ੍ਰਕਾਸ਼ ਸਿੰਘ ਬਾਦਲ ਆਪਣੇ ਪਰਿਵਾਰ ਬਾਰੇ ਸੋਚ ਰਹੇ ਨੇ। ਇੱਕ ਹੋਰ ਛੋਟਾ ਬ੍ਰੇਕ ਲਵਾਂਗੇ, ਫਿਰ ਤੋਂ ਵਾਪਸ ਆਵਾਂਗੇ। ਬਾਦਲ ਸਾਹਿਬ ਨੇ ਇੱਕ ਗੱਲ ਕਹੀ ਸੀਗੀ ਕਿ ਅਸੀਂ ਹਰ ਕੁਰਬਾਨੀ ਦੇਣ ਲਈ ਤਿਆਰ ਹੈ ਕਿ, ਇਹ ਪਹਿਲੀ ਵਾਰ ਨਹੀਂ ਕਹੀ, ਬਹੁਤ ਵਾਰੀ ਕਹੀ ਗਈ ਹੈ। ਇਸ ਕੁਰਬਾਨੀ ਤੇ ਵੀ ਸਵਾਲ ਹੋਣਗੇ ਕਿਹੜੀ ਕੁਰਬਾਨੀ ਹੈ ਜਿਹੜੀ ਪਾਰਟੀ ਲਈ ਉਹ ਦੇਣ ਨੂੰ ਤਿਆਰ ਬੈਠੇ ਸੀਗੇ ਤੇ ਪਾਰਟੀ ਲਿੱਤੀ ਨੇ ਕੀ। ਬ੍ਰੇਕ ਤੋਂ ਵਾਪਸ ਆ ਰਹੇ ਹਾਂ। ਪੰਜਾਬ ਵਿੱਚ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਦੀ ਅੰਦਰੂਨੀ ਬਗਾਵਤ ਦਾ ਭਵਿੱਖ ਕੀ ਹੈ? ਜਗਤਾਰ ਸੰਘੇੜਾ, ਤੁਸੀਂ ਹੁਣੇ ਬ੍ਰੇਕ ਵਿੱਚ ਗੱਲ ਕਰ ਰਹੇ ਸੀਗੇ ਕਿ ਖਲਾਅ ਪੈਦਾ ਹੋ ਗਿਆ ਪੰਜਾਬ ਦੇ ਵਿੱਚ। ਵੈਸੇ ਉਹ ਬ੍ਰੇਕ ਵਾਲੀਆਂ ਗੱਲਾਂ ਕਹਿੰਦੇ ਨਹੀਂ ਅੱਗੇ ਲਿਆਉਣੀ ਚਾਹੀਦੀਆਂ, ਪਰ ਸਾਡੇ ਦਰਸ਼ਕ ਇੰਤਜ਼ਾਰ ਕਰਦੇ ਹੁੰਦੇ, ਬ੍ਰੇਕ ਵਾਲੀ ਗੱਲ ਵੀ ਜ਼ਰੂਰ ਦੱਸਿਆ ਕਰੋ। ਮੈਂ ਦੱਸਤੀ ਉਹਨਾਂ ਨੂੰ, ਮੈਂ ਉਹੀ ਕਹਿ ਰਿਹਾ ਹਾਂ, ਇਸ ਖਲਾਅ ਨੂੰ ਹੁਣ ਭਰਿਆ ਕਿਵੇਂ ਜਾਵੇਗਾ? ਸੁਖਪਾਲ ਸਿੰਘ ਕਰ ਬ੍ਰੇਕ ਵਿੱਚ ਬੋਲਣਾ ਬੰਦ ਕਰ ਦੇਣਗੇ। ਗੱਲ ਨੂੰ ਮੰਨਦਾ ਆ ਕਿ ਵਾਕਈ ਖਲਾਅ ਪੈਦਾ ਹੋਇਆ ਹੈ। ਦੇਖੋ ਪਿਛਲੇ 3 ਸਾਲ ਤੋਂ, ਉਹ ਵੀ ਬ੍ਰੇਕ 'ਚ ਗੋਲਡੀ ਜੀ ਨੇ ਗੱਲ ਕੀਤੀ ਸੀਗੀ, ਰਾਜੂ ਵਿਲੀਅਮ ਜੀ ਨੇ ਗੱਲ ਕੀਤੀ ਸੀਗੀ ਵੀ ਧਰਮ 'ਤੇ ਹੀ ਸਿਆਸਤ ਹੋ ਰਹੀ ਹੈ। ਦਿਸ ਇਜ਼ ਵੈਰੀ ਅਨਫਾਰਚੁਨੇਟ। ਮੈਂ ਇਹ ਨਹੀਂ ਕਹਿੰਦਾ ਲੋਕਾਂ ਦੇ ਜਿਹੜੇ ਮੁੱਦੇ ਆ, ਜਿਹੜੇ ਧਰਮ ਦੇ ਮੁੱਦੇ ਆ, ਦੂਸਰੇ ਆ, ਉਹ ਹੱਲ ਨਹੀਂ ਹੋਣੇ ਚਾਹੀਦੇ। ਗੱਲ ਇਹ ਆ ਵੀ ਹੱਲ ਨਹੀਂ ਕੀਤੇ ਜਾ ਰਹੇ, ਉੱਥੇ ਸਿਆਸਤ ਹੋ ਰਹੀ ਹੈ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀਆਂ ਘਟਨਾਵਾਂ ਅਤੇ ਉੱਥੇ 2 ਸਿੱਖ ਮੁੰਡਿਆਂ ਦਾ ਕਤਲ ਅਤੇ ਦਰਜਣਾ ਫੱਟੜ, ਜਿਹੜੇ ਕਿ ਸਤਨਾਮ ਵਾਹਿਗੁਰੂ ਦਾ ਜਾਪ ਕਰ ਰਹੇ ਸੀ ਜਾਂ ਲੰਗਰ ਲੈ ਕੇ ਆ ਰਹੇ ਸੀ, ਉਹਨਾਂ ਦੇ ਪੁਲਿਸ ਵੱਲੋਂ AK-47 ਨਾਲ ਅਤੇ ਹੋਰ ਹਥਿਆਰਾਂ ਨਾਲ ਗੋਲੀਆਂ ਚਲਾਉਣੀਆਂ, ਉਹਨਾਂ ਦਾ ਇਨਸਾਫ਼ ਨਹੀਂ ਦਿੱਤਾ ਪਹਿਲੀ ਸਰਕਾਰ ਨੇ ਵੀ ਅਤੇ ਹੁਣ ਵਾਲੀ ਸਰਕਾਰ ਨੇ ਵੀ। ਹਾਂਜੀ, ਪੀੜਿਤ ਲੋਕ ਇਨਸਾਫ਼ ਮੰਗ ਰਹੇ ਆ, ਜਿਨ੍ਹਾਂ ਦੇ ਭਾਵਨਾਵਾਂ ਨੂੰ ਠੇਸ ਪਹੁੰਚੀ ਆ, ਸਾਰਿਆਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਆ, ਸਾਰੇ ਇਨਸਾਫ਼ ਮੰਗ ਰਹੇ ਆ, ਪਰ ਉਹਦੇ 'ਤੇ ਕਿਸੇ ਨਾ ਕਿਸੇ ਤਰ੍ਹਾਂ ਸਿਆਸੀ ਰੋਟੀਆਂ ਸੇਕੀਆਂ ਜਾ ਰਹੀਆਂ, ਮਸਲੇ ਹੱਲ ਨਹੀਂ ਕੀਤੇ ਜਾ ਰਹੇ। ਇਹ ਗੱਲਾਂ ਸਹੀ ਆ, ਇਹਨਾਂ ਕਾਰਨਾਂ ਕਰਕੇ ਅਤੇ ਜਿਹੜੇ ਹੋਰ ਮੁੱਦੇ ਆ, ਰੁਜ਼ਗਾਰ ਨਹੀਂ ਦਿੱਤਾ ਜਾ ਰਿਹਾ, ਮਾਫੀਆ ਰਾਜ ਨੂੰ ਖਤਮ ਨਹੀਂ ਕੀਤਾ ਜਾ ਰਿਹਾ, ਇਹਨਾਂ ਗੱਲਾਂ ਕਰਕੇ ਪੰਜਾਬ ਵਿੱਚ ਇਸ ਵੇਲੇ ਬਹੁਤ ਬੇਚੈਨੀ ਪਾਈ ਜਾ ਰਹੀ ਹੈ। ਜਗਤਾਰ ਸਿੰਘ, ਤੁਹਾਡੀ ਗੱਲ ਨਾਲ ਮੈਂ ਇਤਫਾਕ ਰੱਖਦਾ। ਜਗਤਾਰ ਸਿੰਘ ਜਿਹੜਾ ਤੁਸੀਂ ਮੁੱਖ ਵਿਰੋਧੀ ਧਿਰ ਹੋ, ਤੁਸੀਂ ਇਹ ਮੁੱਦੇ ਚੁੱਕਣੇ ਸੀ ਨਾ, ਮਾਫੀਆ ਵਾਲੇ ਮੁੱਦੇ ਤੁਸੀਂ ਚੁੱਕਣੇ ਸੀਗੇ, ਰੁਜ਼ਗਾਰ ਵਾਲੇ ਮੁੱਦੇ ਤੁਸੀਂ ਚੁੱਕਣੇ ਸੀਗੇ, ਹੁਣ ਤਾਂ ਪਾਰਟੀ ਦੇ ਵਿੱਚ ਆਪਦੇ ਰੁਜ਼ਗਾਰ ਦਾ ਚੱਕਰ ਪਿਆ ਹੋਇਆ। ਇੱਧਰ ਵੀ ਤੁਹਾਡੇ ਵੀ ਗੱਲ ਨਹੀਂ ਹੈ, ਅਸੀਂ ਮੁੰਡਿਆਂ ਦੇ ਰੁਜ਼ਗਾਰ ਦੀ ਤੁਸੀਂ ਕਿੱਥੋਂ ਗੱਲ ਕਰਨੀ, ਕੁੜੀਆਂ ਦੇ ਰੁਜ਼ਗਾਰ ਦੀ ਕਿੱਥੋਂ ਗੱਲ ਕਰਨੀ? ਅਸੀਂ ਗੱਲ ਕਰ ਰਹੇ ਹਾਂ, ਇਹ ਨਹੀਂ ਗੱਲ ਹੈਗੀ ਤੁਹਾਡੇ ਆਪਦੀ ਨੌਕਰੀ ਨੂੰ ਖਤਰਾ ਪਿਆ ਹੋਇਆ ਸਾਰਿਆਂ ਨੂੰ। ਮਹੀਨਾ 2 ਮਹੀਨੇ ਇਦਾਂ ਖਰਾਬ ਹੋ ਗਿਆ ਕਿਉਂਕਿ ਸਾਡੇ ਘਰ 'ਚ ਪ੍ਰੋਬਲਮ ਆ ਗਈ ਸੀਗੀ, ਪਰ ਅਸੀਂ ਮੁੱਦਿਆਂ 'ਤੇ ਖੜੇ ਹਾਂ ਔਰ ਮੁੱਦੇ ਚੱਕ ਰਹੇ ਹਾਂ, ਅਸੀਂ ਇਸ ਖਲਾਅ ਨੂੰ ਪੂਰਾ ਕਰਾਂਗੇ। ਸਿਆਸੀ ਤੌਰ 'ਤੇ ਸਾਨੂੰ ਵੀ ਪ੍ਰੋਬਲਮ ਆਈ ਹੈ, ਸ਼੍ਰੋਮਣੀ ਅਕਾਲੀ ਦਲ 'ਚ ਵੀ ਪ੍ਰੋਬਲਮ ਆਈ ਹੈ, ਗੁਆਂਢੀ ਸੂਬਿਆਂ ਦੀਆਂ ਪਾਰਟੀਆਂ 'ਚ ਵੀ ਪ੍ਰੋਬਲਮ ਆਈ ਹੋਈ ਹੈ, ਕਾਂਗਰਸ ਪਾਰਟੀ 'ਚ ਥੋੜੀ ਜਿਹੀ ਘਾਟਾ ਕਿਉਂਕਿ ਇਹ ਰਾਜ ਸੱਤਾ 'ਚ ਬੈਠੇ ਆ। ਇਹ ਰਾਜਸਭਾ 'ਚ ਬੈਠੇ ਆ ਚੱਲੀ ਜਾਂਦਾ ਤੇ, ਪਰ ਇਹ ਆ ਵੀ ਪੰਜਾਬ ਦਾ ਖਲਾਅ ਪੂਰਨਾ ਬਹੁਤ ਜ਼ਰੂਰੀ ਹੈ, ਨਹੀਂ ਤਾਂ ਦੇਖੋ ਗੱਲ ਸੁਣੋ, ਤੁਹਾਡੀ ਪਾਰਟੀ ਖਲਾਅ ਪੂਰਾ ਕਰਨ ਲਈ ਆਈ ਸੀ? ਹਾਂ ਬਿਲਕੁਲ, ਅਸੀਂ ਕਰਾਂਗੇ, ਅਸੀਂ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹਾਂ, ਅਸੀਂ ਉਸੇ 'ਤੇ ਹੀ ਕੰਮ ਕਰਾਂਗੇ। ਮੈਂ ਇੱਕ ਪਹਿਲੀ ਗੱਲ ਦੀ ਵੀ ਇੱਕ ਟਿੱਪਣੀ ਦੇਣੀ ਚਾਹੁੰਦਾ, ਜਿਹੜੀ ਕਾਂਗਰਸ ਦੇ ਸਪੋਕਸਮੈਨ ਵੱਲੋਂ ਦਿੱਤੀ ਗਈ ਹੈ ਕਿ ਅਮਰੀਕਾ 'ਚ ਵੀ ਪਰਿਵਾਰਵਾਦ ਹੈਗਾ, ਇੰਟਾਇਰਲੀ ਡਿਫਰੈਂਟ। ਉੱਥੇ ਇੱਕ ਪ੍ਰਧਾਨ ਨੂੰ, ਅਮਰੀਕਨ ਪ੍ਰਧਾਨ ਨੂੰ, ਜਿਹੜੀ ਕਿ ਮੋਸਟ ਪਾਵਰਫੁੱਲ ਸੀਟ ਹੈ, ਤੀਜੀ ਵਾਰੀ ਇਲੈਕਸ਼ਨ ਲੜਨ ਦਾ ਪ੍ਰੈਸ਼ਰ ਪਿਆ ਸੀ, ਉਦੋਂ ਕੋਈ ਲਾਅ ਨਹੀਂ ਸੀ ਹੁੰਦਾ ਕਿੰਨੀ ਵਾਰੀ ਲੜ ਸਕਦੇ ਹਾਂ, ਤਾਂ ਉਹਨਾਂ ਨੇ ਕਿਹਾ ਸੀਗਾ ਬਹੁਤ ਸਰਬਸੰਮਤੀ ਨਾਲ ਸਾਰਿਆਂ ਵੱਲੋਂ ਹੀ
ਉਹ ਕਹਿੰਦੇ ਮੈਂ ਤਾਂ ਪ੍ਰੈਜ਼ੀਡੈਂਟ ਦੀ ਇਲੈਕਸ਼ਨ ਲੜੂੰਗਾ ਜੇ ਅੱਗੇ ਤੋਂ ਤੁਸੀਂ ਲਾਅ ਬਣਾਉਣ ਲਈ ਸਾਰੇ ਜਣੇ ਸਹਿਮਤ ਹੋਵੋਗੇ ਵੀ ਕੋਈ ਵੀ ਵਿਅਕਤੀ ਦੋ ਵਾਰੀ ਤੋਂ ਬਾਅਦ ਅਮਰੀਕਾ ਦਾ ਪ੍ਰਧਾਨ ਨਹੀਂ ਰਹਿ ਸਕਦਾ। ਔਰ ਉਹ ਉਦਾਂ ਹੀ ਲਾਅ ਲਾਗੂ ਹੋਇਆ, ਅਜੇ ਤੱਕ ਕੋਈ ਵੀ ਵਿਅਕਤੀ ਦੋ ਵਾਰੀ ਅਮਰੀਕਾ ਦਾ ਪ੍ਰਧਾਨ ਤੋਂ ਬਾਅਦ ਫਿਰ ਚੋਣੇ ਨਹੀਂ ਲੜ ਸਕਦਾ, ਨਾ ਮਿਸਟਰ ਓਬਾਮਾ ਹੁਣ ਲੜ ਸਕਦੇ ਆ, ਨਾ ਮਿਸਟਰ ਬੁਸ਼ ਲੜ ਸਕਦੇ ਆ। ਸੋ ਉੱਥੇ ਕਦਰਾਂ ਕੀਮਤਾਂ ਅਜੇ ਵੀ ਜੀਵਿਤ ਆ। ਬੁਸ਼ ਦੀ ਲੜਕੀ ਸਿਆਸਤ 'ਚ ਨਹੀਂ ਆਈ, ਬੁਸ਼ ਦੀਆਂ ਦੋਵੇਂ ਲੜਕੀਆਂ ਸਿਆਸਤ 'ਚ ਨਹੀਂ ਆਈਆਂ, ਉੱਥੇ ਲਾਅ ਐਂਡ ਆਰਡਰ ਹੈਗਾ। ਕਦਰਾਂ ਮਰ ਗਈਆਂ ਕਿ ਇੱਥੇ ਦੇਖੋ ਕਹਾਣ ਹੋ ਚੁੱਕਾ, ਸਾਨੂੰ ਦੁਬਾਰਾ ਜੀਵਿਤ ਕਰਨੀਆਂ ਪੈਣੀਆਂ ਸਾਰਿਆਂ ਨੂੰ ਇਕੱਠੇ ਰਲ ਕੇ। ਇਸ ਗੱਲ ਤੇ ਤਾਂ ਮੈਂ ਕਹਿੰਦਾ ਕੇਜਰੀਵਾਲ ਸਾਹਿਬ ਜੀਵਿਤ ਕਰ ਲੈਣਗੇ। ਦੇਖੋ ਜੀ ਨਹੀਂ, ਦੇਖੋ ਇਦਾਂ ਦੀ ਪਰਸਨਲਾਈਜ਼ ਨਾ ਕਰੋ। ਨਹੀਂ ਸਵਾਲ ਤਾਂ ਪੁੱਛਣਾ ਮੰਨਦਾ, ਕਿਉਂਕਿ ਕੇਜਰੀਵਾਲ ਸਾਹਿਬ ਜਦੋਂ ਆਏ ਸੀ ਉਹ ਕਹਿੰਦੇ ਮੈਂ ਸਿਆਸਤ ਬਦਲਣੀ ਆ। ਨਾ ਅਸੀਂ ਤਾਂ ਕਰ ਹੀ ਰਹੇ ਆ, ਮੈਂ ਤਾਂ ਕਹਿੰਦਾ ਸਾਰੀਆਂ ਸਿਆਸੀ ਪਾਰਟੀਆਂ ਨੂੰ ਅਸੀਂ ਤਾਂ ਕਰ ਰਹੇ ਆ, ਬਿਲਕੁਲ ਅਸੀਂ ਉਸ ਗੱਲ ਤੇ ਖੜੇ ਆ, ਭਾਵੇਂ ਸਾਨੂੰ ਕੋਈ ਮੁਸ਼ਕਲਾਂ ਆਈਆਂ ਜਾਂ ਅਸੀਂ ਕੁਝ ਗਲਤੀ ਨਹੀਂ ਕੀਤੀ। ਕਦਰਾਂ ਕੀਮਤਾਂ ਦੀ ਗੱਲ ਕਰ ਰਹੇ ਹੋ, ਸਵਰਾਜ ਦੀ ਗੱਲ ਕਰਦਾ ਉਹਨੂੰ ਬਾਹਰ ਕਰ ਦਿੰਦੇ। ਨਹੀਂ, ਕਿਸੇ ਨੇ ਸਵਰਾਜ ਦੀ ਗੱਲ ਨਹੀਂ ਕੀਤੀ, ਕਿਹਨਾਂ ਨੇ ਸਵਰਾਜ ਦੀ ਗੱਲ ਕੀਤੀ ਆ? ਜਗਿੰਦਰ ਯਾਦਵ ਹੋਰਾਂ ਨੇ ਸਵਰਾਜ ਦੀ ਗੱਲ ਨਹੀਂ ਕੀਤੀ? ਦੇਖੋ ਨਹੀਂ, ਯਾਦਵ ਹੋਣਾ ਜੀ ਨਾਲ ਹੋਰ ਪ੍ਰੋਬਲਮ ਸੀਗੀ, ਸੈਂਟਰ ਲੈਵਲ ਤੇ ਸੀਗੀ, ਮੈਂ ਉਹ ਤੇ ਨਹੀਂ ਅੱਜ ਟਿੱਪਣੀ ਕਰਨੀ ਚਾਹੁੰਦਾ। ਉਹ ਕਦਰਾਂ ਕੀਮਤਾਂ ਦੀ ਗੱਲ ਨਹੀਂ ਹੈਗੀ ਨਾ? ਨਹੀਂ ਨਹੀਂ, ਦੇਖੋ ਕਦਰਾਂ ਉਹਨਾਂ ਨੂੰ ਕਦਰਾਂ ਕੀਮਤਾਂ ਤੋਂ ਪਾਸੇ ਕਰਕੇ ਦੇਖਿਆ ਜਾਵੇ। ਚਾਰ ਐਮਪੀ ਨੇ ਇਕੱਠੇ ਰੱਖੇ ਗਏ ਜੀ ਪੰਜਾਬ ਕਿਥੋਂ? ਨਹੀਂ ਚਲੋ, ਨਵੀਂ ਪਾਰਟੀ ਹੈ, ਇੱਕਦਮ ਅਸੀਂ ਕੈਂਡੀਡੇਟ ਚੁਣੇ, ਤਿੰਨ ਐਮਪੀ ਇਕੱਠੇ ਆ। ਨਵੀਂ ਪਾਰਟੀ ਹੈ, ਹੋ ਜਾਂਦਾ। ਇੱਕ ਜਦੋਂ ਕਾਂਗਰਸ ਦੀ ਗੱਲ ਕਰੀਏ, ਕਹਿੰਦੇ ਖਜ਼ਾਨਾ ਖਾਲੀ ਹੈ, ਹੋ ਨਹੀਂ ਰਿਹਾ। ਇਹ ਦੋ ਚੀਜ਼ਾਂ ਜ਼ਰੂਰ ਆਉਂਦੀਆਂ, ਜਿਹੜੀ ਮਰਜ਼ੀ ਡਿਬੇਟ ਛੇੜ ਲਓ ਤੁਸੀਂ। ਇਹ ਜਦੋਂ ਹੋ ਜਾਵੇਗਾ ਉਹ ਦੌਰ ਕਦੋਂ ਆਵੇਗਾ? ਹੋ ਨਹੀਂ ਰਿਹਾ, ਉਹ ਦੌਰ ਤਾਂ ਚੱਲ ਰਿਹਾ। ਇਹ ਇੱਕ ਇਹੋ ਜਿਹਾ ਸਵਾਲ ਹੈ, ਇਹ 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 ਨਵਾਂ ਵੀ ਨਹੀਂ ਅਤੇ ਇਹ ਮੇਰਾ ਖਿਆਲ ਹੈ ਵੀ ਇਹਦਾ ਮੈਨੂੰ ਕੋਈ ਲੱਭਦਾ ਨਹੀਂ ਇਹਦਾ ਜਵਾਬ ਵੀ ਆਉਣ ਵਾਲੇ ਸਮੇਂ 'ਤੇ, ਜਿੱਥੋਂ ਤੱਕ ਨਜ਼ਰ ਜਾਂਦੇ, ਜਿੱਥੋਂ ਤੱਕ ਸੋਚਦੇ ਹੈਗੇ। ਦੇਖੋ ਮੈਂ ਬੇਸਿਕ ਜੀ ਗੱਲ ਕਰਦਾ ਕਿ ਜਦੋਂ ਆਮ ਆਦਮੀ ਪਾਰਟੀ ਕੇਜਰੀਵਾਲ ਦਾ ਵਰਤਾਰਾ ਹਿੰਦੁਸਤਾਨ ਦੀ ਰਾਜਨੀਤੀ 'ਤੇ ਆਇਆ ਸੀਗਾ, ਤਾਂ ਚਾਹੇ ਇਲੈਕਸ਼ਨ ਦੇ ਨਤੀਜਿਆਂ ਦੀ ਸ਼ਕਲ ਦੇ ਵਿੱਚ ਉਹ ਪੂਰੇ ਹਿੰਦੁਸਤਾਨ ਦੇ ਵਿੱਚ ਕੋਈ ਆਪਣਾ ਦਿਖਾ ਨਹੀਂ ਸਕੇ, ਆਪਣਾ ਜੌਹਰ ਕੋਈ ਅਸਰ, ਲੇਕਿਨ ਸੋਚ ਦੀ ਪੱਧਰ ਦੇ ਉੱਤੇ ਉਹਨਾਂ ਨੇ ਬਿਲਕੁਲ ਸੋਚਣ ਦਾ ਤਰੀਕਾ ਜਿਹੜਾ ਹੈਗਾ ਉਹ ਬਦਲਿਆ ਔਰ ਇੱਕ ਨਵੀਂ ਉਮੀਦ ਜਿਹੜੀ ਹੈਗੀ ਹੈ ਉਹ ਜਗਾਈ। ਮੈਨੂੰ ਪਤਾ ਕਿ ਇੱਥੋਂ ਤੱਕ ਕਿ ਵਿਰੋਧੀ ਪਾਰਟੀਆਂ ਜਿਹੜੀਆਂ ਹੈਗੀਆਂ ਉਹਨਾਂ ਨੇ ਵੀ ਉਹ ਦਬਵੀਂ ਸੁਰ 'ਚ ਇਸ ਗੱਲ ਨੂੰ ਮੰਨਦੇ ਸੀਗੇ ਉਹ, ਠੀਕ ਹੈ ਜੀ। ਲੇਕਿਨ ਹੋਇਆ ਕੀ ਹੈ ਕਿ ਬਈ ਕੁਛ ਸਮੇਂ ਬਾਅਦ ਉਹੋ ਜਿਹਾ ਕੁਛ ਨਹੀਂ ਵਾਪਰਿਆ, ਉਹ ਉਮੀਦਾਂ ਜਿਹੜੀਆਂ ਸੀਗੀਆਂ ਉਸ 'ਤੇ ਨਹੀਂ ਪੂਰੇ। ਹੁਣ ਇਹਦਾ ਹੋਇਆ ਕਿਉਂ? ਉਹਨਾਂ ਨੂੰ ਕਿਸੇ ਨੇ ਕਿਹਾ? ਕੋਈ ਇਹੋ ਜਿਹੇ ਕਾਰਨ ਸੀ? ਕੋਈ ਮਜਬੂਰੀ ਸੀ? ਗੱਲ ਦੇਖੋ ਇੱਦਾਂ ਹੈ, ਇਹ ਮੈਂ ਫਿਰ ਅੱਗੇ ਨਾ ਕਿ ਰਾਜਨੀਤੀ ਦੇ ਵਿੱਚ ਜਿਹੜੀ ਨੈਤਿਕਤਾ ਹੈ ਨਾ, ਇਹ ਬਹੁਤ ਜ਼ਰੂਰੀ ਹੈ। ਇਹਨਾਂ ਨੇ ਹੁਣ ਅਮੈਰੀਕਾ ਦਾ ਹਵਾਲਾ ਦਿੱਤਾ, ਉੱਥੋਂ ਦੀ ਰਾਜਨੀਤੀ ਕਿਉਂ ਉੱਥੇ ਇੱਦਾਂ ਹੋ ਰਿਹਾ ਹੈਗਾ, ਕਿਉਂ ਕਾਨੂੰਨ ਬਣਦੇ ਆ, ਕਿਉਂ ਪਾਲਣਾ ਪੋਲੀਟੀਕਲ ਕਲਾਸ ਉਹਦੀ ਕਰਦੀ ਹੈ, ਕਿਉਂਕਿ ਉੱਥੇ ਇੱਕ ਰਾਜਨੀਤਿਕ ਨੈਤਿਕਤਾ ਹੈਗੀ ਹੈ। ਹੁਣ ਸਾਡੇ ਕਹਿੰਦੇ ਕੁਛ ਹੈ, ਕਰਦੇ ਕੁਛ ਹੈ, ਪਲਟਦੇ ਆ, ਫਿਰ ਜਦੋਂ ਗਲਤ ਹੋ ਜਾਂਦੇ ਆਪਣੇ ਆਪ ਨੂੰ ਜਸਟੀਫਾਈ ਕਰਦੇ ਆ ਬਾਵਜੂਦ ਉਵੇਂ, ਮਤਲਬ ਵੀ ਮੇਰੇ ਖਿਆਲ ਵੀ ਮੈਨੂੰ ਮੇਰੇ ਮੁਤਾਬਕ ਹੈ ਕਿ ਜਿਹੜੀ ਨੈਤਿਕਤਾ ਦਾ ਜਿਹੜਾ ਹੈ ਖਲਾਅ, ਜਿਹੜਾ ਨੈਤਿਕਤਾ ਦਾ ਉਹ ਕੋਈ ਨਹੀਂ ਗਾ। ਔਰ ਇਹ ਖਲਾਅ ਜਿਹੜਾ ਹੈਗਾ ਇਕੱਲਾ ਰਾਜਨੀਤੀ 'ਚ ਨਹੀਂ, ਇਹ ਸਾਡੇ ਸਮਾਜ ਦੇ ਹਰ ਮਤਲਬ ਖੇਤਰ ਦੇ ਵਿੱਚ, ਸਾਡੇ ਖੇਤਰ ਵਿੱਚ ਵੀ ਹੈਗਾ। ਯੈਸ ਬਿਲਕੁਲ, ਸਾਡੇ ਖੇਤਰ ਵਿੱਚ ਹੈਗਾ, ਸਾਨੂੰ ਵੀ ਹੁੰਦਾ। ਯੈਸ, ਮੀਡੀਆ 'ਚ ਵੀ ਹੈ। ਨੈਤਿਕਤਾ ਦੀ ਗੱਲ ਤੇ ਮੈਂ ਇੱਕ ਉਦਾਹਰਨ ਦੇਣੀ ਹੈ। ਜਦੋਂ ਬੁਸ਼ ਸਾਹਿਬ ਪ੍ਰੈਜ਼ੀਡੈਂਟ ਸੀਗੇ ਨਾ, ਉਹਨਾਂ ਦੀ ਲੜਕੀ ਅਜੇ 21 ਸਾਲ ਤੋਂ ਥੋੜ੍ਹੀ ਜਿਹੀ ਘੱਟ ਸੀ, 21 ਸਾਲ ਤੋਂ ਬਾਅਦ ਜੇ ਕੋਈ ਕਰਦਾ ਤੇ ਉਹਦੀ ਡਰਿੰਕ ਲੈ ਲੈਂਦਾ ਹੈ ਤਾਂ ਉਹਨੂੰ ਪਕੜਿਆ ਜਾਂਦਾ, ਉਹਦਾ ਚਲਾਨ ਹੁੰਦਾ। ਜਦੋਂ ਪ੍ਰੈਜ਼ੀਡੈਂਟ ਸੀਗੇ ਉਦੋਂ ਉਹਨਾਂ ਦੀ ਲੜਕੀ ਨੂੰ ਰੈਗੂਲਰ ਟ੍ਰੈਫਿਕ ਪੁਲਿਸ ਵਾਲੇ ਨੇ ਦੇਖਿਆ, ਉਹਨਾਂ ਨੇ ਡਰਿੰਕ ਕੀਤੀ ਹੋਈ ਸੀ ਤਾਂ ਉਹਨਾਂ ਦਾ ਚਲਾਨ ਹੋਇਆ ਸੀਗਾ, ਕਿਸੇ ਨੇ ਨਹੀਂ ਸੀ ਵਿੱਚ ਇੰਟਰਵਿਊ। ਠੀਕ ਹੈ, ਇਹੀ ਗੱਲ ਤਾਂ ਕਰ ਰਹੇ ਆ ਨਾ ਸੰਗੇਰਾ ਸਾਹਿਬ ਕਿ ਉਹ ਨੈਤਿਕਤਾ ਸਾਡੇ ਹੈ ਨਹੀਂ ਗੀ। ਜੀ ਗੋਲਡੀ, ਇਹ ਥੋੜਾ ਜਿਹਾ ਸੰਜੀਦਾ ਵਿਸ਼ਾ ਹੈਗਾ ਜਿੱਥੇ ਸੋਚਣ ਦੀ ਲੋੜ ਹੈ। ਨੈਤਿਕਤਾ ਦਾ ਖਲਾਅ ਪੈਦਾ ਹੋ ਗਿਆ। ਨੈਤਿਕਤਾ ਤਾਂ ਫਿਰ ਇਹ ਕਹਿੰਦੀ ਹੈ ਜਦੋਂ ਸ਼੍ਰੋਮਣੀ ਅਕਾਲੀ ਦਲ ਇੱਥੋਂ ਹਾਰਦਾ ਹੈ ਪੰਜਾਬ ਦੇ ਵਿੱਚੋਂ, ਨੈਤਿਕਤਾ ਇਹ ਕਹਿੰਦੀ ਹੈ ਸੁਖਬੀਰ ਬਾਦਲ ਨੂੰ ਅਸਤੀਫੇ ਦੀ ਪੇਸ਼ਕਸ਼ ਕਰਨੀ ਚਾਹੀਦੀ ਸੀ। ਨੈਤਿਕਤਾ ਇੱਕ ਸੁਣ ਤਾਂ ਲਓ, ਸਵਾਲ ਪੂਰਾ ਸੁਣ ਲਓ। ਨੈਤਿਕਤਾ ਇਹ ਕਹਿੰਦੀ ਹੈ ਜਦੋਂ ਇਹ ਬਰਗਾੜੀ ਵਰਗਾ ਐਡਾ ਵੱਡਾ ਮਸਲਾ ਪੰਜਾਬ ਦੇ ਵਿੱਚ ਵਾਪਰਿਆ, ਨੈਤਿਕਤਾ ਇਹ ਕਹਿੰਦੀ ਸੀਗੀ ਕਿਉਂਕਿ ਤੁਸੀਂ ਪੰਥ ਹਤੈਸ਼ੀ ਆਪਦੇ ਆਪ ਨੂੰ ਕਹਿੰਦੇ ਹੋ, ਅਸਤੀਫੇ ਦੀ ਪੇਸ਼ਕਸ਼ ਉਦੋਂ ਵੀ ਬਣਦੀ ਸੀਗੀ। ਨੈਤਿਕਤਾ ਇਹ ਵੀ ਕਹਿੰਦੀ ਹੈ ਜਦੋਂ ਬ੍ਰਹਮਪੁਰਾ ਵਰਗੇ ਵੱਡੇ ਲੀਡਰ ਸਵਾਲ ਪੁੱਛਣ ਲੱਗ ਪੈਣ, ਨੈਤਿਕਤਾ ਕਹਿੰਦੀ ਹੈ ਕਿ ਉਦੋਂ ਵੀ ਅਸਤੀਫੇ ਦੀ ਪੇਸ਼ਕਸ਼ ਕਰ ਦੇਣੀ ਚਾਹੀਦੀ ਹੈ। ਜੇ ਤੁਸੀਂ ਕਹਿੰਦੇ ਹੋ ਕਿ ਕੋਰ ਕਮੇਟੀ ਜਾਂ ਤੁਸੀਂ ਕਹਿੰਦੇ ਹੋ ਡੈਲੀਗੇਟ ਪ੍ਰੋਪਰ ਇਹ ਸਾਰੀ ਗੱਲਬਾਤ ਕਰਦਾ, ਅਸਤੀਫਾ ਰੱਖ ਦਿਓ, ਡੈਲੀਗੇਟ ਆਪੇ ਕੈਂਸਲ ਕਰ ਦਿੰਦਾ, ਕੋਰ ਕਮੇਟੀ ਆਪੇ ਕੈਂਸਲ ਕਰ ਦਿੰਦੀ।
मैं इतने पहली गल अस्तीफे की करनी चाहना, सरदार सुखबीर सिंह बादल साहब ने पिछले अस्तीफे की पेशकश की, बकायदा कोर कमेटी के 21 मैंबर ने, क्योंकि टिंट साहब नहीं सी तिना छे 21 मैंबर ने यह गल कही कि सानू अस्तीफा मंजूर नहीं है। ਇਹ ਗੱਲ ਹੋਈ ਹੈ, ਇਹ ਅਖਬਾਰਾਂ ਦੀ ਸੁਰਖੀ ਉਦੋਂ ਹੋਈ ਹੈ ਨਾ ਜਦੋਂ ਬ੍ਰਹਮਪੁਰ ਹਰਾ ਨੇ ਰਿਵੋਲਟ ਕੀਤਾ, ਉਦੋਂ ਬਾਅਦ ਹੋਈ ਹੈ ਨਾ, ਉਦੋਂ ਤਾਂ ਨੈਤਿਕਤਾ ਨਹੀਂ ਰਹੀ ਨਾ, ਉਹ ਤਾਂ ਹੋਇਆ ਰਿਵੋਲਟ ਕਰਨ ਵਾਲੇ ਪਾਸੇ ਹੈ ਤੇ ਹੁਣ ਨੈਤਿਕਤਾ ਨਿਭਾ ਦਿਓ। ਉਹ ਮੈਨੇਜਮੈਂਟ ਦੇਖੋ, ਬ੍ਰਹਮਪੁਰਾ ਸਾਹਿਬ ਨੂੰ ਤਾਂ ਪਹਿਲਾਂ ਅਸਤੀਫਾ ਮੰਗਣ ਦਾ ਹੱਕ ਹੀ ਨਹੀਂ ਬਣਦਾ, ਕੀ ਗੱਲ ਜਦੋਂ ਤੁਸੀਂ ਆਪਣੇ ਮੁੰਡੇ ਨੂੰ ਉੱਥੇ ਇਲੈਕਸ਼ਨ ਲੜਾਉਂਦੇ ਹੋ, ਉਹਦੇ ਕਿੱਥੇ ਗਈ ਸੀ ਨੈਤਿਕਤਾ, ਉਹਦੇ ਕਿੱਥੇ ਸੀ ਇਹ ਜਦੋਂ ਉਦੋਂ ਕਿਉਂ ਨਹੀਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਉਹਦੇ ਕਹਿੰਦੇ ਅਸਤੀਫਾ ਜਾਂ ਆਪ ਅਸਤੀਫਾ ਦਿੰਦੇ ਉਹਦੇ ਕਿਉਂ ਨਹੀਂ ਤੱਕ, ਕਿਉਂਕਿ ਉਦੋਂ ਸਰਕਾਰ ਸੀ, ਸਰਕਾਰ ਜਿਹਦਾ ਸਰਕਾਰ ਦਾ ਮਤਲਬ ਦੋਨਾਂ ਪਾਸਿਓਂ ਨੈਤਿਕਤਾ ਮਰ ਚੁੱਕੀ ਹੈ। ਨਹੀਂ, ਦੋਨਾਂ ਪਾਸਿਓਂ ਮਰੀ ਹੈ, ਅਸੀਂ ਨੈਤਿਕਤਾ ਖੜੇ ਹਾਂ, ਅਸੀਂ ਗੱਲ ਕੀਤੀ। ਮੈਂ ਇੱਕ ਮਿੰਟ ਮੈਂ ਬੇਨਤੀ, ਅਸੀਂ ਇੱਕ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਜਦੋਂ ਤਾਂ ਦੂਜੀ ਵਾਰ ਸਰਕਾਰ ਰਿਪੀਟ ਹੋ ਗਈ, ਬ੍ਰਹਮਪੁਰਾ ਸਾਹਿਬ ਜਿੱਤ ਗਏ, ਉਦੋਂ ਤਾਂ ਸੁਖਬੀਰ ਸਿੰਘ ਬਾਦਲ ਦੇ ਸੋਹਲੇ ਗਾਉਂਦੇ ਨੇ, ਬਹੁਤ ਵਧੀਆ ਜੀ, ਬਹੁਤ ਵਧੀਆ ਪ੍ਰਧਾਨ। ਤੇ ਹੁਣ ਕਿਉਂਕਿ ਉਹਨਾਂ ਪਾਰਟੀ ਦੇ ਵਿੱਚ, ਜੇ ਹੁਣ ਅਸੀਂ ਪਿਛਲੇ ਕਿਤੇ ਇਹ ਕਹਿ ਸਕਦੇ ਹਾਂ ਕਿ ਅਸੀਂ ਸੀਟਾਂ ਘਟੀਆਂ ਪਾਰਟੀ ਦੇ ਵਿੱਚ ਜਾਂ ਪਾਰਟੀ ਦੇ ਵਿੱਚ ਕੋਈ ਕਮੀ ਆਈ, ਤਾਂ ਉਦੋਂ ਤੁਸੀਂ ਉੱਠ ਕੇ ਉਹਦਾ ਰਿਵੋਲਟ ਕਰਨ ਲੱਗ ਜਾਓ। 10 ਸਾਲਾਂ ਦੇ ਵਿੱਚ ਰਿਵੋਲਟ ਕਿਉਂ ਨਹੀਂ ਕੀਤਾ, ਕਿਉਂ ਨਹੀਂ ਉਸ ਗੱਲ 'ਤੇ? ਦੂਜੀ ਜਿਹੜੀ ਬਰਗਾੜੀ ਦੀ ਗੱਲ, ਮੈਂ ਇੱਕ ਇਹਦਾ ਜਵਾਬ ਦੇਣਾ ਚਾਹੁੰਦਾ, ਪਲੀਜ਼। ਮੈਂ ਇਹ ਕਹਿਣਾ ਬਰਗਾੜੀ ਵਾਸਤੇ, ਅੱਜ ਵੀ ਸਟੇਜ ਤੋਂ ਮੈਂ ਇਹ ਗੱਲ ਹਮੇਸ਼ਾ ਕਹਿਣਾ ਕਿ ਦੋ ਮੁੱਦੇ ਸੀ, ਇੱਕ ਪਹਿਲਾਂ ਬੇਅਦਬੀ ਦਾ, ਦੂਸਰਾ ਸੀ ਗੋਲੀ ਕਾਂਡ। ਬਿਲਕੁਲ, ਮੈਂ ਇੱਥੇ ਆਮ ਤੌਰ 'ਤੇ ਇਹ ਬਣਾਇਆ ਜਾਂਦਾ ਕਿ ਬਰਗਾੜੀ ਨੂੰ ਹੀ ਮੰਨਿਆ ਜਾਂਦਾ, ਉਹ ਸਰਕਾਰ ਦੇ ਵਿੱਚ 150 ਬੇਅਦਬੀ ਹੋਈ, ਇਸ ਸਰਕਾਰ ਦੇ ਵਿੱਚ ਵੀ 70 ਤੋਂ ਉੱਪਰ ਬੇਅਦਬੀਆਂ ਹੋ ਚੁੱਕੀਆਂ ਨੇ। ਮੈਂ ਇਹ ਕਹਿੰਦਾ ਇਹ ਬਹੁਤ ਮਾੜੀ ਮੰਦਭਾਗੀ ਘਟਨਾ ਸੀ, ਪਰੰਤੂ ਜਿਉਂਦੋਂ ਉਹ ਜਿਹੜੇ ਮੂਵਮੈਂਟ ਸੀ ਉਹਨੂੰ ਜਿਹੜਾ ਉਸ ਮੁੱਦੇ ਨੂੰ ਲੈ ਕੇ ਚੱਲੇ ਸੀ, ਤਾਂ ਉੱਥੇ ਜਿਹੜਾ ਜਦੋਂ ਢੱਡਰੀਆਂ ਵਾਲੇ ਬਾਬਾ ਜੀ ਅਤੇ ਨਾਲ ਜਿਹੜੇ ਭਾਈ ਪੰਥ ਪ੍ਰਿੰਤ ਹੋਰਾਂ ਨੇ, ਉਹਨਾਂ ਨੇ ਕਿਹਾ ਕਿ ਕੇ ਸੀਬੀਆਈ ਨੂੰ ਦਿੱਤਾ ਜਾਵੇ, ਸਰਕਾਰ ਨੇ ਕੇ ਸੀਬੀਆਈ ਨੂੰ ਦਿੱਤਾ, ਉਹਨਾਂ ਨੇ ਕਿਹਾ ਗੁਰੂ ਸਾਹਿਬ ਦੇ ਅੰਗਾਂ ਦੀ ਜਿਹੜੀ ਅਹਿਮਦਾਬਾਦ ਭੇਜ ਕੇ ਬਾਇਰ ਅਹਿਮਦਾਬਾਦ ਭੇਜੇ ਗਏ ਸੀ ਗੁਰੂ ਸਾਹਿਬ ਦੇ ਅੰਗ ਕੇ ਉਹਨਾਂ ਦੇ ਫਿੰਗਰ ਪ੍ਰਿੰਟ ਲੈਣ ਵਾਸਤੇ, ਜੋ ਜੋ ਸੰਗਤ ਨੇ ਉੱਥੇ ਕਿਹਾ, ਬਿਲਕੁਲ ਕਾਂਗਰਸ ਦੇ ਬਾਈਨੇਮ ਕੀਤੀ ਐਸਐਸ ਸਰ, ਤੁਸੀਂ ਦੇਖੋ ਤਾਂ ਸਹੀ, ਚਾਰ ਬੰਦੇ ਦਾ ਨਾਮ ਦੇਖੋ, ਨੇ ਦੇਖੋ ਸ਼ਾਲੀ ਕੋਟਪੁਰਾ ਦੀ ਐਫਆਈਆਰ ਪੋਜ਼ ਬਿਲਕੁਲ ਬਿਲਕੁਲ ਕੇਪੀ ਕੇਪੀ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਮੈਂ ਕਹਿ ਰਿਹਾ ਹਾਂ, ਆ ਹੁਣ ਆਪਾਂ ਬਾਅਦ ਦੀਆਂ ਗੱਲਾਂ ਕਰਦੇ ਹਾਂ। ਹਾਂਜੀ, ਉਹ ਮੁੱਦੇ ਦੀ ਗੱਲ ਤਾਂ ਇਹ ਹੈ ਵੀ ਉੱਥੇ ਫਾਇਰਿੰਗ ਹੋਈ ਕਿਉਂ, ਸਰਕਮਸਟਾਂਸਸ ਕੀ ਸੀ ਰਾਜੂ ਜੀ? ਮੈਂ ਇਹ ਕਹਿਣਾ ਇਹ ਕਿਸੇ ਨੂੰ ਨਾ ਮੈਂ ਸੀ ਉੱਥੇ ਨਾ ਤੁਸੀਂ ਸੀ, ਮੈਂ ਕਹਿ ਰਿਹਾ ਹਾਂ ਵੀ ਕੀ ਫਾਇਰਿੰਗ ਅਵੋਇਡੇਬਲ ਨਹੀਂ ਸੀ, ਉਹ ਸ਼ਾਂਤੀ ਦੇ ਨਾਲ ਸਭ ਇੱਕ ਨੋਨ ਫੈਕਟ ਹੈ, ਉਹ ਸ਼ਾਂਤੀ ਦੇ ਨਾਲ ਆਪਣਾ ਪ੍ਰੋਟੈਸਟ ਕਰ ਰਹੇ ਨੇ, ਕੀ ਨੌਬਤ ਆਈ ਕਿ ਤੁਹਾਨੂੰ ਗੋਲੀ ਚਲਾਉਣੀ ਪੈ ਗਈ? ਇੱਕ ਮਿੰਟ ਮੈਨੂੰ ਕੰਪਲੀਟ ਕਰ ਲੈਣ ਪਲੀਜ਼। ਹਾਂਜੀ, ਕੀ ਕਰ ਨੋਵਲ ਹੁਣ ਆਪਾਂ ਇਸ ਗੱਲ ਚ ਹੈ ਕਿ ਅਸੀਂ ਆਹ ਕੀਤਾ ਆਹ ਨਹੀਂ ਕੀਤਾ ਉਹ ਨਹੀਂ ਕੀਤਾ, ਇੱਕ ਦੂਜੀ ਗੱਲ ਲੈਂਦੀ ਮੈਂ ਗੱਲ ਸਿੱਧਾ ਕਰ ਦਿੰਦਾ, ਮੈਂ ਸਵਾਲ ਇੱਕ ਮਿੰਟ ਰਾਜੂ ਵਿਲੀਅਮ ਹੋਈ ਪਤਾ ਹੀ ਨਹੀਂ ਕਿ ਕਿਹਦੀ ਰਾਈਫਲ ਤੋਂ ਗੋਲੀ ਚੱਲੀ ਹੈ। ਰਾਜੂ ਵਿਲੀਅਮ ਉੱਥੇ ਵੀ ਨੈਤਿਕਤਾ ਮਰ ਗਈ ਸੀ, ਬਿਲਕੁਲ ਮੈਂ ਹਾਂ ਬਿਲਕੁਲ ਮੈਂ ਸਰ ਅੰਕੁਰ ਜੀ ਕਹਤੇ ਨਾ ਸਵਾਲ ਸਰ ਇੱਕ ਮਿੰਟ ਕੋਈ ਵਿਕਰੀ ਕਰ ਦੋ ਪਲੀਜ਼, ਇੱਕ ਮਿੰਟ ਬੋਲੀ ਬਤਾ ਰਹਾ ਇੱਕ ਮਿੰਟ ਮੈਂ ਕਾਲ ਸੋਟੀ ਨਹੀਂ ਲਿੱਤੀ ਸਵਾਲ ਸਰ ਸਵਾਲ ਸਰ ਸਵਾਲ ਸਰ ਤੁਸੀਂ ਬਹੁਤ ਵੱਡੀਆਂ ਗੱਲਾਂ ਕੀਤੀਆਂ ਸੀਗੀਆਂ, ਅਸੀਂ ਸਾਫ਼ ਦਵਾਂਗੇ ਨੈਤਿਕਤਾ ਤੁਹਾਡੀ ਹੀ ਮਰ ਗਈ। ਨਹੀਂ ਇਹ ਇਲਜ਼ਾਮ ਬਿਲਕੁਲ ਤੁਸੀਂ ਗਲਤ ਲਾ ਰਹੇ ਹੋ, ਜੋ ਸਾਡੀ ਸਰਕਾਰ ਨੇ ਕਿਹਾ ਸੀ ਕਿ ਜੋ ਅਸੀਂ ਵਾਅਦਾ ਕੀਤਾ ਸੀਗਾ ਕਿ ਅਸੀਂ ਇਸ ਦੀ ਜਿਹੜੀ ਹੈਗੀ ਦੁਬਾਰਾ ਕਮਿਸ਼ਨ ਬਿਠਾ ਕੇ ਇਨਕੁਆਇਰੀ ਕਰਾਵਾਂਗੇ, ਕਮਿਸ਼ਨ ਬਿਠਾਇਆ, ਕਮਿਸ਼ਨ ਦੀ ਰਿਪੋਰਟ ਆਈ, ਉਸ ਤੋਂ ਬਾਅਦ ਜਿਹੜੀ ਹੈਗੀ ਹੈ ਹੁਣ ਜਿਹੜੀ SIT ਬਣਾ ਕੇ, ਕਿਉਂਕਿ ਕਮਿਸ਼ਨ ਦੀ ਰਿਪੋਰਟ ਹੁੰਦੀ ਹੈ ਨਾ ਜੀ, ਉਹ ਸਟੇਟ ਵਿੱਚ ਤੁਸੀਂ ਉਹ ਚਲਾਨ ਨਹੀਂ ਹੁੰਦਾ, ਉਹ ਚਲਾਨ ਵਾਸਤੇ ਇਨਵੈਸਟੀਗੇਸ਼ਨ ਜਿਹੜੀ ਹੈਗੀ ਹੈ ਉਹ ਪੁਲਿਸ ਨੇ ਕਰਨੀ ਹੁੰਦੀ ਹੈ, ਚਾਹੇ ਉਹ CBI ਕਰੇ ਚਾਹੇ ਉਹ ਸਟੇਟ ਪੁਲਿਸ ਕਰੇ, ਕੋਈ ਵੀ ਕਰੇ, ਸਜ਼ਾਵਾਂ ਦਿਵਾਉਣ ਵਾਸਤੇ ਕੋਰਟ ਦੇ ਵਿੱਚ ਚਲਾਨ ਪੁਲਿਸ ਨੇ ਇਨਵੈਸਟੀਗੇਸ਼ਨ ਕਰਕੇ ਫਿਰ ਦਾੜ ਕਰਨਾ ਹੁੰਦਾ। ਇਹਦੇ ਵਿੱਚ ਬੜੇ ਲੂਪ ਹੋਲ ਆ, ਤੁਸੀਂ ਵਕੀਲ ਹੋ ਸਹਿਜ ਸਾਹਿਬ, ਸਾਰਾ ਕੁਝ ਚੈਲੰਜ ਹੋਇਆ ਪਿਆ ਕੋਰਟ ਵਿੱਚ। ਇੱਕ ਛੋਟਾ ਬ੍ਰੇਕ ਲੈਣ ਬ੍ਰੇਕ ਤੋਂ ਵਾਪਸ ਆ ਰਹੇ, ਮੈਂ ਬਾਹਰ ਇੱਕ ਛੋਟਾ ਬ੍ਰੇਕ ਲੈਣ ਬ੍ਰੇਕ ਤੋਂ ਵਾਪਸ ਆਵਾਂਗੇ, ਆਖਰੀ ਹਿੱਸੇ ਵਿੱਚ ਹੋਵਾਂਗੇ ਤੇ ਉਦੋਂ ਇਹ ਸਵਾਲ ਪੁੱਛਣਾ ਲਾਜ਼ਮੀ ਹੈਗਾ, ਅਸਲ ਵਿੱਚ ਜਿਹੜਾ ਰਿਮੋਟ ਦਾ ਮਸਲਾ ਖੜਾ ਹੋਇਆ ਕਿ ਰਿਮੋਟ ਕਿਹਦੇ ਕੋਲ ਆ, ਰਿਮੋਟ ਅਸਲ ਵਿੱਚ ਉਹਦੇ ਬਟਨ ਦਾ ਕੁਝ ਟੁੱਟ ਗਿਆ, ਉਹਨਾਂ ਵਿੱਚ ਇੱਕ ਨੈਤਿਕਤਾ ਦਾ ਬਟਨ ਸੀਗਾ, ਉਹ ਬਟਨ ਪਤਾ ਨਹੀਂ ਕਿੱਥੇ ਚਲਾ ਗਿਆ। ਬ੍ਰੇਕ ਤੋਂ ਵਾਪਸ ਆ ਕੇ ਸਵਾਲ ਪੁੱਛਣਾ ਜ਼ਰੂਰ ਹੈ, ਪੰਜਾਬ ਵਿੱਚ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਦੀ ਅੰਦਰੂਨੀ ਬਗਾਵਤ ਦਾ ਭੁਇਖ ਕੀ ਹੈ? ਗੋਲਡੀ ਜੀ ਆਪਣੀ ਗੱਲ ਵੀ ਪੂਰੀ ਕਰ ਲਓ ਤੇ ਜਿਹੜੀ ਤੁਹਾਡੀ ਪਾਰਟੀ ਦੇ ਵਿੱਚ ਅੰਦਰੂਨੀ ਕਲੇਸ਼ ਹੈ ਤੇ ਆਮ ਆਦਮੀ ਪਾਰਟੀ ਦੇ ਅੰਦਰੂਨੀ ਕਲੇਸ਼ ਹੈ, ਇਹਦਾ ਭੁਇਖ ਕੀ ਹੋਗਾ? ਇਹਦਾ ਜਵਾਬ ਮੈਂ ਗੱਲ ਇਹ ਵਿੱਚੋਂ ਰਹਿ ਗਈ ਸੀ, ਮੈਂ ਇੰਨੀ ਗੱਲ ਕਹਿਣੀ ਚਾਹੁੰਦਾ ਕਿ ਉਸ ਸਮੇਂ ਤੇ ਜਦੋਂ ਬਰਗਾੜੀ ਦੀ ਗੱਲ ਚੱਲਦੀ ਹੈ, ਮੈਂ ਵਿੱਚ, ਕਿਉਂਕਿ ਉਹ ਬੜਾ ਮੰਦਭਾਗੀ ਘਟਨਾ, ਸਾਰੀ ਦੁਨੀਆ ਨੂੰ ਇਸ ਗੱਲ ਦਾ ਦੁੱਖ ਹੈ ਤੇ ਸਾਨੂੰ ਵੀ, ਸਾਰੀ ਪਾਰਟੀਆਂ ਨੂੰ ਦੁੱਖ ਹੈ, ਪਰ ਮੈਂ ਇੱਥੇ ਗੱਲ ਹੋਰ ਕਹਿਣੀ ਚਾਹੁੰਦਾ। ਜਿੱਥੇ ਕਿਤੇ ਕਈ ਵਾਰੀ ਗੱਲ ਚੱਲਦੀ ਹੈ ਕਿ ਸਿਮਰਨ ਕਰਦੇ, ਮੈਂ ਨਾ ਅੱਜ ਇੱਕ ਸੋਸ਼ਲ ਮੀਡੀਆ ਦੇ ਵੀਡੀਓ ਦੇਖੀ, ਮੈਨੂੰ ਨਹੀਂ ਪਤਾ ਉਹ ਸੱਚੀ ਹੈ ਕਿ ਝੂਠੀ ਹੈ, ਤੁਹਾਨੂੰ ਸਾਰਿਆਂ ਨੇ ਵੀ ਦੇਖੀ ਹੋਣੀ ਹੈ ਕਿ ਇੱਕ ਪੁਲਿਸ ਵਾਲੇ ਦੀ ਜਿਹੜੀ ਆ ਵੀਡੀਓ ਆਈ ਹੋਈ ਹੈ ਕਿ ਉਹਨੂੰ ਰਿਟਾਇਰ ਕੀਤਾ ਸੀ 31 ਤਰੀਕ ਨੂੰ, ਉਹਦਾ ਇੱਕ ਪਾਸਾ ਨਾ ਇੱਥੋਂ ਕੱਟਿਆ ਹੋਇਆ,
उन्हें बोलिया कि मेरा बरगाड़ी दे विच मेरे सिर का एक पासा कट गया सी ते उहदे जिहड़ी बोलन की शक्ति ते सुन की शक्ति चली गई ते पुलिस ने उन्हूं 31 तरीक नूं रिटायर करता। तो सोशल मीडिया ते अज ही मैं देख के आया है। सो जे उह किसे दा सिर कटिया एक पासा कटिया तो किवें होया अपनी गल रख ली, अपनी गल रख ली, अपनी गल रख ली। एक मिनट प्लीज संगड़ा साहब स्वैसा, एक मिनट प्लीज माहौल खराब किया जाए। गुरु साहब मेरे सवाल जवाब दो, आपकी नाकामिया डिफेंड कराने एक नवी लाइन हम लेके आए जवानी के लिए। आ मेरे फोन च पई है, चेक करो। मैं नहीं कह रहा असि असि भी रिपोर्ट चलाई हो, सानू पता, सानू उस रिपोर्ट बारे पता, सानू उस रिपोर्ट बारे पता। इहदा मतलब तुहाडी तां नाकामी रही है ना, जे उहनां दे वी वज्जियां, पुलिस वालां दे वज्जियां, तां तुसीं तुसीं उहनां दे मुल्ज़म वी नहीं फड़ सके। मैं किसे नूं डिफेंड नहीं करदा। तुसीं इहदा इक मिंट गोल्डी जी इक मिंट गोल्डी, मेरे सवाल दा जवाब दिओ तुसीं। इहदा मतलब तुहाडी नाकामी सिरे तों रही है, जां पंजाब पुलिस दे जे मुलाज़मां ते उत्थे हमला होया, तुसीं उहनां दे मुल्ज़म वी नहीं फड़ सके। इह मैं किसे दा मुल्ज़म, जिहड़े परचे हो रहे ने जदों जदों तुसीं संगत, ठीक नहीं नहीं, आ सियासत की चल रही है इह। ठीक है ठीक है, जिहड़े बंदे इक मिंट बरगाड़ी ने पार्टियां च क्लेश पाता। उस वेले माहौल खराब करने की कोशिश की गई जो होया 2015 उस तो कितनी देर बाद तिकर तुहाडी सरकार रही, ਤੁਹਾਡੇ ਕੋਲੇ ਉਹ ਸਾਰੇ ਸਾਧਨ, ਉਹ ਸਾਰੀ ਸ਼ਕਤੀ, ਉਹ ਸਾਰਾ ਤੰਤਰ ਮੌਜੂਦ ਸੀ ਕਿ ਤੁਸੀਂ ਇਸ ਜੇ ਕਿਸੇ ਨੇ ਉਹਨੂੰ ਮਾਹੌਲ ਨੂੰ ਖਰਾਬ ਕਰਨ ਦੀ ਤੁਹਾਡੀ ਜ਼ਿੰਮੇਵਾਰੀ ਵੀ ਬਣਦੀ, ਇਹੀ ਨੈਤਿਕਤਾ ਹੈ, ਜ਼ਿੰਮੇਵਾਰੀ ਬਣਦੀ ਸੀਗੀ ਕਿ ਉਸ ਮਾਹੌਲ ਨੂੰ ਸੰਭਾਲਦੇ ਤੁਸੀਂ। ਗੋਲਡੀ ਜੀ ਕਹਿ ਰਹੇ ਹੁਣ ਜੋ ਅਕਾਲੀ ਦਲ ਜੀ ਇੱਕ ਨਵੀਂ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਇਹ ਹੋਰ ਇੱਕ ਬਜਰ ਗਲਤੀ ਕਰ ਰਹੇ ਨੇ। ਕਿਉਂਕਿ ਕਾਰਨੇ ਇਹਨਾਂ ਦਾ ਆਪਦਾ ਜਿਹੜਾ ਕਮਿਸ਼ਨ ਬਣਾਇਆ ਸੀਗਾ ਜਸਟਿਸ ਜੋਰਾ ਸਿੰਘ ਕਮਿਸ਼ਨ, ਉਹਦੀ ਵੀ ਰਿਪੋਰਟ ਸੀਗੀ ਜਿਹੜੇ ਦੋ ਸਿੰਘ ਜਿਹੜੇ ਸ਼ਹੀਦ ਹੋਏ ਨੇ ਉਹਨਾਂ ਦੇ ਗੋਲੀ ਉਹ ਬੈਠਿਆਂ ਦੇ ਮਾਰੇ ਗਈ, ਕਲੋਜ ਰੇਂਜ ਤੋਂ ਮਾਰੀ ਗਈ। ਮੈਡੀਕਲ ਰਿਪੋਰਟ ਨੇ ਨਵੀਂ ਗੱਲ ਜੋ ਕਰ ਰਹੇ ਨੇ ਇਹਨਾਂ ਦੀ ਇੱਕ ਹੋਰ ਜਸਟੀਫਾਈ ਕਰ ਰਹੇ ਨੇ ਕਿ ਸਿੰਘਾਂ ਨੇ ਉੱਥੇ ਹੱਲਾ ਗੁੱਲਾ ਕੀਤਾ, ਝਗੜਿਆ ਕੀਤਾ।
ਤਾਂ ਗੋਲੀ ਚਲਾਈ ਅਸੀਂ ਗੋਲੀ ਨਹੀਂ ਕੇਪੀ ਸਿੰਘ ਜੀ ਮਾੜਾ ਮੋਟਾ ਕੋਈ ਤਾਂ ਸਭ ਕੋਈ ਕਿਸੇ ਨਹੀਂ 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 ਜੋ ਗੱਲ ਕੀਤੀ ਹੈ ਦੇਖੋ ਨਰੋਲ ਕਰੋ ਯਾਰ ਪੰਜਾਬ ਪੁਲਿਸ ਜਿਹੜੀ ਹੈ ਇਦਾਂ ਨਹੀਂ ਪੰਜਾਬ ਪੁਲਿਸ ਡਿਸਿਪਲਿਨਡ ਫੋਰਸ ਹੈ ਉਹਨਾਂ ਨੂੰ ਬਕਾਇਦਾ ਹਰ ਇੱਕ ਪੁਲਿਸ ਆਫੀਸਰ ਨੂੰ ਜਾਂ ਹਰ ਇੱਕ ਮੁਲਾਜ਼ਮ ਨੂੰ ਰਾਈਫਲ ਇਸ਼ੂ ਹੁੰਦੀ ਆ ਗੋਲੀਆਂ ਇਸ਼ੂ ਹੁੰਦੀਆਂ ਬਕਾਇਦਾ ਰਿਕਾਰਡ ਚ ਚੜ੍ਹਦੀਆਂ ਆ ਸਰਕਾਰ ਡੇਢ ਸਾਲ ਚ ਇਹੀ ਨਹੀਂ ਦੱਸ ਸਕੀ ਕਿ ਕਿਹਦੀ ਰਾਈਫਲ ਚੋਂ ਗੋਲੀ ਚੱਲੀ ਹੈ ਕਿਹੜੇ ਬੰਦੇ ਨੇ ਚਲਾਈ ਹੈ ਤੇ ਕਿਹਦੇ ਹੁਕਮਾਂ ਨਾਲ ਚਲਾਈ ਹੈ ਇਹ ਆਹ ਤਾਂ ਕੋਈ ਗੱਲਾਂ ਦਾ ਮਤਲਬ ਨਹੀਂ ਨਿਕਲਦਾ ਗੋਲੀਆਂ ਟੈਂਪਰ ਕੀਤੀਆਂ ਰਖਾ ਟੈਂਪਰ ਕੀਤਾ ਇਹ ਗੋਲੀ ਇੱਕ ਮਿੰਟ ਰੁਕੋ ਇੱਕ ਮਿੰਟ ਰੁਕੋ ਇੱਕ 47 ਦੀ ਰਾਈਫਲ ਨਾਲ ਗੋਲੀ ਮੈਂ ਜਿਦਾਰ ਸਿੰਘੜਾ ਸਭੀ ਜਿਹੜਾ ਕਿ ਉਹ ਰੈਗੂਲਰ ਤੋਂ ਤੁਸੀਂ ਅਕਾਲੀ ਦਲ ਤੇ ਇਲਜ਼ਾਮ ਲਾਏ ਆ ਨਾ ਤਾਂ ਜਵਾਬ ਹੀ ਲੈ ਲਈਏ ਜੀ ਮੇਰੇ ਜੀ ਗੋਲਡੀ ਜੀ ਤੁਹਾਨੂੰ ਇੱਕ ਸਾਰੇ ਸਲਾਹ ਦੇ ਰਹੇ ਆ ਕਿ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਜਾ ਕੇ ਮਾਫੀ ਮੰਗ ਲਓ ਤੁਹਾਡੇ ਤੋਂ ਗਲਤੀ ਹੋਈ ਆ ਨਾ ਕਿਸ ਚੀਜ਼ ਦੀ ਗਲਤੀ ਨਾਕਾਮੀ ਹੋਈ ਆ ਉਹ ਠੀਕ ਹੈ ਬਹੁਤ ਵੱਡਾ ਮਸਲਾ ਬਹੁਤ ਵੱਡਾ ਮਸਲਾ ਬਿਲਕੁਲ ਤੁਹਾਨੂੰ ਇੱਕ ਸਲਾਹ ਦਿੱਤੀ ਜਾ ਰਹੀ ਹੈ ਕਿ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਜਾ ਕੇ ਮਾਫੀ ਮੰਗ ਲਓ ਕਿਉਂਕਿ ਤੁਸੀਂ ਵਾਰ ਵਾਰ ਇੱਕੋ ਗੱਲ ਕਹਿੰਦੇ ਅਸੀਂ ਹਰ ਕੁਰਬਾਨੀ ਦੇਣ ਨੂੰ ਤਿਆਰ ਆ ਪੰਥ ਲਈ ਕੋਈ ਵੀ ਹੋਵੇ ਜੋ ਧਾਰਮਿਕ ਮਸਲਾ ਹੋਵੇ ਤੁਸੀਂ ਕੰਮ ਨਿਬੇੜੋ ਨਾ ਇੱਕ ਜਗ੍ਹਾ ਜਾ ਕੇ ਉੱਥੇ ਮਾਫੀ ਮੰਗੋ ਕਿੰਨੀ ਮੰਗ ਸਕਦੇ ਕੀ ਕਹੀਏ ਮਾਫੀ ਮੰਗਣ ਚ ਕੀ ਕਹੀਏ ਦੱਸੋ ਉਹ ਕਹਿ ਰਹੇ ਤੁਹਾਡੇ ਸਾਰੇ ਤੁਹਾਡੇ ਸਾਥੀ ਕਹਿ ਰਹੇ ਮੈਂ ਤਾਂ ਕਹਿ ਰਿਹਾ ਤੁਹਾਡੇ ਸਾਥੀ ਕਹਿ ਰਹੇ ਆ ਸਾਰੇ ਹੁਣ ਤੁਸੀਂ ਉਹਨਾਂ ਨੂੰ ਬਾਗੀ ਕਹੋਗੇ ਜਿਹੜੇ ਤੁਹਾਨੂੰ ਸਲਾਹ ਦਿੰਦੇ ਆ ਕੋਈ ਬਾਗੀ ਨਹੀਂ ਕਹਿੰਦੇ ਜੀ ਮੈਂ ਤਾਂ ਇਹ ਕਹਿਣਾ ਜਦੋਂ 2015 ਤੋਂ 2018 ਆ ਗਿਆ ਤਿੰਨ ਸਾਲਾਂ ਚ ਕਿਉਂ ਨਹੀਂ ਉਹਨਾਂ ਨੇ ਕੀਤੀ ਗੱਲ ਭਿਖਾਰੀਆਂ ਸਾਹਮਣੇ ਅੱਜ ਅਸੀਂ ਗੱਲਾਂ ਕਰਦੇ ਹਾਂ ਗੁਰੂ ਸਾਹਿਬ ਨੂੰ ਇਨਸਾਫ ਦਵਾਉਣਾ ਬੈਠੇ ਸਾਰੇ ਕਰੀ ਜਾਂਦੇ ਗੁਰੂ ਸਾਹਿਬ ਅਸੀਂ ਕੌਣ ਆ ਅਸੀਂ ਯਾਰ ਪਾਪੀ ਬੰਦੇ ਅਸੀਂ ਗੁਰੂ ਸਾਹਿਬ ਨੂੰ ਇਨਸਾਫ ਦਵਾਵਾਂਗੇ ਜਿਹਦੇ ਅਸੀਂ ਮੱਥੇ ਟੇਕਦੇ ਅਸੀਂ ਗੱਲਾਂ ਕਰਦੇ ਹਾਂ ਇਨਸਾਫ ਦਵਾਉਣ ਦੇ ਇਨਸਾਫ ਗੁਰੂ ਨੇ ਦੇਣਾ ਸਾਨੂੰ ਰਾਜੂ ਵਿਲੀਅਮ ਇਹ ਸਾਰੀ ਸਿਆਸਤ ਹੈ ਜਦੋਂ ਵੀ ਆਪਾਂ ਇਹ ਸਿਆਸਤ ਦੀ ਚਰਚਾ ਕਰਦੇ ਹਾਂ ਕਿਤੇ ਨਾ ਕਿਤੇ ਜਾ ਕੇ ਗੱਲ ਉੱਥੇ ਜਾ ਕੇ ਬਰਗਾੜੀ ਤੇ ਜਾ ਕੇ ਰੁਕ ਜਾਂਦੀ ਹੈ ਬਰਗਾੜੀ ਕੋਟਪੁਰਾ ਬਹਿਬਲ ਕਲਾਂ ਸਾਰੇ ਜਿੰਨੇ ਵੀ ਉੱਥੋਂ ਦੇ ਮੁੱਦੇ ਹੈਗੇ ਉੱਥੇ ਜਾ ਕੇ ਰੁਕ ਜਾਂਦੀ ਹੈ ਇਹ ਜਿਹੜੀ ਵੀ ਸਿਆਸਤ ਹੋ ਰਹੀ ਹੈ ਜਿਹੜੀ ਵੀ ਨੈਤਿਕਤਾ ਦੀ ਗੱਲ ਹੋ ਰਹੀ ਹੈ ਜਿਹੜੀ ਵੀ ਖਲਾਅ ਦੀ ਗੱਲ ਹੋ ਰਹੀ ਹੈ ਇਸ ਦਾ ਭਵਿੱਖ ਹੈ ਕੀ ਹੈ ਰਾਜੂ ਵਿਲੀਅਮ ਜੀ ਇਹਦਾ ਭਵਿੱਖ ਜਿਹੜਾ ਹੈ ਉਹ ਮੈਂ ਪਹਿਲਾਂ ਹੀ ਅਰਜ਼ ਕੀਤਾ ਸੀਗਾ ਕਿ ਵੀ ਇੱਕ ਬੇਸਿਕ ਇਮਾਨਦਾਰੀ ਹੈ ਠੀਕ ਹੈ ਜੀ ਉਹ ਜਿਹੜੇ ਲੋਕ ਹੈਗੇ ਇੱਕ ਕਿਸੇ ਕੋਈ ਕੁਛ ਇੱਕ ਇਹੋ ਜਿਹੀ ਘਟਨਾ ਵਾਪਰੀ ਹੈ ਜਿਹਦਾ ਹਰੇਕ ਨਾਲ ਸਰੋਕਾਰ ਹੈਗਾ ਠੀਕ ਹੈ ਨਾ ਸਿਰਫ ਮੈਂ ਸਮਝਦਾ ਬਤੌਰ ਪੱਤਰਕਾਰ ਮੈਂ ਬੜਾ ਇੱਕ ਓਬਜੈਕਟਿਵ ਇਹਦਾ ਨਜ਼ਰੀਆ ਰੱਖਦਾ ਹੈ ਕਿ ਇਕੱਲੇ ਆਪਣਾ ਸਿੱਖਾਂ ਦਾ ਮਸਲਾ ਨਹੀਂ ਹੈਗਾ ਗਾ ਇਹ ਪੂਰੇ ਪੰਜਾਬ ਦੇ ਲੋਕਾਂ ਦਾ ਮਸਲਾ ਹੈ ਜੇ ਪੰਜਾਬ ਦੇ ਵਿੱਚ ਕਿਸੇ ਮੁੱਦੇ ਦੇ ਉੱਤੇ ਉਹ ਅਸੰਤੋਸ਼ ਫੈਲਦਾ ਹੈਗਾ ਕੋਈ ਅਸ਼ਾਂਤੀ ਫੈਲਦੀ ਹੈ ਤਾਂ ਪ੍ਰਭਾਵਿਤ ਸਾਰੇ ਹੁੰਦੇ ਆ ਜਿਵੇਂ ਕਿ ਪਹਿਲਾਂ ਹੋਏ ਨੇ ਬੰਦੇ ਇਸ ਕਰਕੇ ਇੱਕ ਬੇਸਿਕ ਇਮਾਨਦਾਰੀ ਜਿਹੜੀ ਹੈਗੀ ਹੈ ਉਹ ਬਹੁਤ ਜ਼ਰੂਰੀ ਹੈ ਇਸ ਵੇਲੇ ਹਾਕਮ ਧਿਰ ਅਤੇ ਜਿੰਨੀਆਂ ਵਿਰੋਧੀ ਧਿਰਾਂ ਉਹਨਾਂ ਵੱਲੋਂ ਕਿਉਂਕਿ ਇਹ ਇੱਕ ਕਲੈਕਟਿਵ ਮਸਲਾ ਹੈ ਇੱਥੇ ਰੌਲਾ ਇਸ ਗੱਲ ਦਾ ਪੈ ਰਿਹਾ ਹੈ ਇਹ ਵਿਵਾਦ ਇਸ ਕਰਕੇ ਪੈ ਰਿਹਾ ਉਹ ਕਹਿੰਦਾ ਨਹੀਂ ਤੂੰ ਗਲਤ ਉਹ ਕਹਿੰਦਾ ਨਹੀਂ ਤੂੰ ਗਲਤ ਉਹ ਕਹਿੰਦਾ ਤੁਸੀਂ ਕੁਛ ਨਹੀਂ ਕੀਤਾ ਉਹ ਕਹਿੰਦਾ ਤੁਸੀਂ ਕੁਛ ਨਹੀਂ ਕੀਤਾ ਇਹ ਸਾਂਝਾ ਮਸਲਾ ਹੈਗਾ ਸਾਂਝਾ ਮਸਲਾ ਮੈਂ ਪ੍ਰੋਗਰਾਮ ਹੁਣ ਸਮਾਪਤ ਕਰਨਾ ਹੈ ਇਹ ਸਾਂਝਾ ਮਸਲਾ ਰਾਜੂ ਵਿਲੀਅਮ ਆਖਰੀ ਕਮੈਂਟ ਤੁਹਾਡਾ ਚਾਹੀਦਾ ਰਾਜੂ ਵਿਲੀਅਮ ਆਖਰੀ ਕਮੈਂਟ ਤੁਹਾਡਾ ਰਾਜੂ ਵਿਲੀਅਮ ਆਖਰੀ ਕਮੈਂਟ ਤੁਹਾਡਾ ਚਾਹੀਦਾ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਦਾ ਰਿਮੋਟ ਬਰਗਾੜੀ ਪਿਆ ਬਿਲਕੁਲ ਉੱਥੇ ਪਿਆ ਬਿਲਕੁਲ ਉਹਦੀ ਵਜ੍ਹਾ ਹੈ ਉਹਦੀ ਵਜ੍ਹਾ ਹੈ ਕਿਉਂਕਿ ਅਕਾਲੀ ਦਲ ਜਿੰਨਾ ਮਰਜ਼ੀ ਕਰ ਲਏ ਇਸ ਤੋਂ ਪਿੱਛਾ ਨਹੀਂ ਛੁੜਾ ਸਕਦਾ ਕਿਉਂਕਿ ਉਹ ਪਾਰਟੀ ਜਿਹੜੀ ਬਾਰ ਬਾਰ ਆਪਣੇ ਵੱਲੋਂ ਕਹਿੰਦੀ ਹੈ ਪੰਥਕ ਪਾਰਟੀ ਹੈ ਪੰਥਕ ਪਾਰਟੀ ਕਹਿੰਦੇ ਆਪਣੇ ਠੀਕ ਹੈ ਜੀ ਓਪਨਲੀ ਔਰ ਆਮ ਆਦਮੀ ਪਾਰਟੀ ਜਿਹੜੀ ਹੈਗੀ ਆ ਮੈਨੂੰ ਇਹ ਲੱਗਦਾ ਕਿ ਬਤੌਰ ਮੁੱਖ ਆਪੋਜੀਸ਼ਨ ਦੇ ਉਹਨਾਂ ਦਾ ਬਣਦਾ ਵੀ ਹੈਗਾ ਕਿ ਇਹਦੇ ਵਿੱਚ ਜੋ ਕੁਝ ਨਹੀਂ ਹੋਇਆ ਜੋ ਹੋਣਾ ਚਾਹੀਦਾ ਉਹਨੂੰ ਉਹ ਹਾਈਲਾਈਟ ਕਰੇ ਠੀਕ ਹੈ ਔਰ ਉਹਨਾਂ ਦਾ ਤੁਸੀਂ ਦੇਖੋ ਕਿ ਪੰਜਾਬ ਦੇ 2017 ਦੇ ਇਲੈਕਸ਼ਨ ਤੋਂ ਪਹਿਲਾਂ ਇੱਕ ਬਹੁਤ ਬੜਾ ਮਤਲਬ ਵੀ ਝੁਕਾਅ ਜਿਹੜਾ ਹੈਗਾ ਆਮ ਆਦਮੀ ਪਾਰਟੀ ਦਾ ਇਹਨਾਂ 'ਤੇ ਇਲਜ਼ਾਮ ਵੀ ਲੱਗਿਆ ਹੈਗਾ ਕਿ ਜਿਹੜਾ ਰੈਡੀਕਲ ਗਰੁੱਪ ਹੈਗਾ ਹਾਰਡਲਾਈਨਰ ਜਿਹੜਾ ਸੈਕਸ਼ਨ ਹੈਗਾ ਇਹਨਾਂ ਦਾ ਝੁਕਾਅ ਉਹਦੇ ਵੱਲ ਹੈਗਾ ਔਰ ਇਸ ਗੱਲ ਨੂੰ ਅਕਾਲੀ ਦਲ ਨੇ ਕਾਂਗਰਸ ਨੇ ਪੁਣਾਇਆ ਵੀ ਬਹੁਤ ਜਿਵੇਂ ਉਹ ਮੋਗਾ ਦੇ ਵਿੱਚ ਉਹਨਾਂ ਦੀ ਰਹਿਸ਼ ਜਿਹੜੀ ਸੀ ਕੇਜਰੀਵਾਲ ਦੀ ਕਿਸੇ ਦੇ ਘਰ ਦੇ ਵਿੱਚ ਉਹ ਇੱਕ ਬੜਾ ਮੁੱਦਾ ਬਣਿਆ ਸੀਗਾ ਤਾਂ ਇਸ ਕਰਕੇ ਜਿਹੜਾ ਆਪਣਾ ਆਮ ਆਦਮੀ ਪਾਰਟੀ ਹੈ ਕਿਉਂਕਿ ਪੰਜਾਬ ਦੀ ਰਾਜਨੀਤੀ ਹੈ ਉਹਦੇ ਤੁਸੀਂ ਸਿੱਖ ਮੁੱਦਿਆਂ ਨੂੰ ਪੰਜਾਬ ਦੀ ਰਾਜਨੀਤੀ ਤੋਂ ਨਖੇੜ ਕੇ ਨਹੀਂ ਵੇਖ ਸਕਦੇ ਚਲੋ ਬਹੁਤ ਧੰਨਵਾਦ ਬਤੌਰ ਆਪੋਜੀਸ਼ਨ ਇਹਨਾਂ ਨੂੰ ਉਹ ਮੁੱਦੇ ਜਿਹੜੇ ਹੈਗੇ ਆ ਓਨ ਕਰਨੇ ਪੈਣਗੇ ਔਰ ਉਹਨਾਂ ਲਈ ਲੜਾਈ ਕਰਨੀ ਪਏਗੀ ਬਹੁਤ ਧੰਨਵਾਦ ਰਾਜ ਵਿਲੀਅਮ ਤੁਹਾਡਾ ਵਿਨੋਜੀ ਗੋਡੀ ਤੁਹਾਡਾ ਬਹੁਤ ਧੰਨਵਾਦ ਜਗਤਾਰ ਸਿੰਘ ਤੁਹਾਡਾ ਬਹੁਤ ਧੰਨਵਾਦ ਸਰਜੀਤ ਸਿੰਘ ਸਵਾਜ ਤੁਹਾਡਾ ਬਹੁਤ ਧੰਨਵਾਦ ਅਸੀਂ ਗੱਲ ਕੀਤੀ ਸੀ ਅਕਾਲੀ ਦਲ ਤੇ ਆਪ ਦਾ ਰਿਮੋਟ ਕਿੱਥੇ ਆ ਜੇ ਇਸ ਚਰਚਾ ਦੇ ਵਿੱਚ ਜਦੋਂ ਬਰਗਾੜੀ ਦਾ ਜ਼ਿਕਰ ਵਾਰ ਵਾਰ ਹੁੰਦਾ ਤਾਂ ਫਿਰ ਉੱਥੋਂ ਇੱਕ ਚੀਜ਼ ਨਿਕਲ ਕੇ ਬਾਹਰ ਆਉਂਦੀ ਹੈ ਇਸ ਡਿਬੇਟ ਦੇ ਵਿੱਚੋਂ ਕਿ ਰਿਮੋਟ ਆ ਜਿਹੜਾ ਬਰਗਾੜੀ ਪਿਆ ਹੈਗਾ
तो इस रिमोट के नाल किनू की मिलेगा सवाल बहुत महत्वपूर्ण है। तो भविख की होगा भविख बरगाड़ी लगता तय करेगा, पता नहीं अज की तरीक क्यों लगता पाया पर लगता ही पाया। बहुत धन्यवाद।